जस टीवी देख रहे हो तुसीं, मैं केपी सिंह तुहाड़ा स्वागत करदा। नशे के खिलाफ सियासत बहुत हुंदी है, नशे खिलाफ दिहाड़े बहुत मनाए जाते, अच्छ भी मनाया जा रहा है, जागरूकता रैलियां कढ़ियां जा रही, सैमीनार किए जा रहे, मंथन किया जा रहा, पता नहीं दिखावा है जां इसका कोई असर हुंदा। इसे ते बहस करनी है कि इसे चर्चा करनी है कि असी सवाल यह पूछना है कि हरियाणा के मुख्यमंत्री की अगुवाई में बैठक हुंदियां ने, 6 सूबे के डी जी पी आते हैं, उत्थे पुलिस अधिकारी आते हैं, जिन्हां विचों डी जी पी नहीं शामिल हो सकते, उन्होंने जिहड़े हेठले पुलिस अधिकारी वो उत्थे पहुँच जाते हैं, मुख्यमंत्री साहब मनोहर लाल खट्टर उत्थे पहुँचते हैं, कैप्टन अमरिंदर सिंह अपने एक ग्रुप नाल मीटिंग करते हैं है क्या। पर सवाल एक पूछा जाएगा, बैठक बहुत है, हल कदों होगा? अभ्यास क्यों कर रहे हैं? नशा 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 बहुत बड़ा मुद्दा है। नशे की दुरवरतों और तस्करी रोकने लिए कौमांतरी दिहाड़ा मनाया जा रहा है। पंजाब समेत देश भर में कई थावां ते जागरूकता रैलियां कढ़ियां गईं, सैमीनार किए गए, नशे ते कार्रवाई लिए बनाए ग्रुप नाल पंजाब दे मुख्यमंत्री ने बैठक की है, पहला भी की हूँ फिर की है। डी जी पी दिनकर गुप्ता सने एस टी एफ मुखी भी बैठक शामिल होए हैं, हालांकि एस टी एफ चीफ 3 बदल चुके हैं। सवाल भी है, मुख्यमंत्री कैप्टन अमरिंदर सिंह ने नशे खिलाफ पंजाबियों सहयोग मंगया, पहला भी मंगया, हूँ भी मंगया, पहला सौं चुकी थी, नशा लक तोड़ देवे 4 हफ्ते में। सवाल उन्होंने भी बहुत सारे है। नशे के खिलाफ चंडीगढ़ में हरियाणा के मुख्यमंत्री खट्टर की अगुवाई में बैठक हुई है। पंजाब हरियाणा समेत उत्तर भारत के 6 सूबे के पुलिस अधिकारी मौजूद रहे हैं। अगली बैठक पंजाब में होनी है, ये अज खट्टर साहब ने दसिया। सियासत कहती की है पंजाब की, पहला सुन लीए। रोजाना जो है नशे के नशे की ओवरडोज दिन मौत हो रही ने, और कैप्टन साहब जी एस आई एस टी एफ आ बिल्कुल फेल हो चुकी है, कोई काम नहीं हो रहा, और पंजाब पुलिस जी है नशा तस्कर मिलकर कांग्रेस पार्टी के लीडर मिलकर पंजाब नशा शरियां बिक रहा, पिंड पिंड बिक रहा, हरेक घर घर सप्लाई हो रही है। सो पंजाब सरकार तुरंत जोड़ा है इस मामले लैके वाइट पेपर जारी करे, और 2 दिन का लगभग विधानसभा का सैशन बुलावे कि पंजाब नशा कितने कितने कि जगह पर बिक रहा, कि घटिया या कि वध्या है नहीं, अफसरशाही काम चल रही है, कई थानेदार नाल रले है, पुलिस नाल थले लड़ी रली है। सो क्योंकि जो कंट्रोल ही है नहीं, सरकार ही है नहीं, आ सारा कुछ बढ़ गया है। सो इस करके कैप्टन साहब पहले अपना सरकार चलाओ, सरकार चला के कंट्रोल करो, एन स्लोगन देने दिन मनाउन दा कोई फायदा नहीं। उन्हें खत्म करना चाहे तो 2.5 साल बहुत होंगे। तुम एक नशेड़ी फड़िया, वो घर से नशा पैदा नहीं होया, वो कितों लैके आया है ना, उस लड़ी वाल तो तुरो, उस बंदे को पहुँचो, वो गांह किसी को 5 पुड़ियाँ लैके आएगा उसको को पहुँचो, वह को सरगना कौन है वो फड़ो। पर जे तुसी लोकल पोलिटिकल लोगों की पनाह हेठ या लोकल पुलिस के जोड़े अफसर ने उन्होंने पनाह हेठ इस काम चलते रहन देना है, तो फिर नशा नहीं खत्म हो सकता। अमरिंदर सिंह की वो सौ जी 4 हफ्तों के पंजाब नशा मुक्त कर दी सी, तो अज पंजाब के अंदर नशे के हालात बद तो बदतर बन गए। अज एक नहीं, 2 नहीं, 6 नहीं, रोज़ सैकड़े नौजवान मौत के मुँह जा रहे, पर उन्हों का परिवार मीडिया के प्रेस में दसता नहीं, क्योंकि समाज के अंदर उस परिवार की बेइज्जती, इस बेइज्जती के डरों वो नौजवान पुत्त की नशे नाल हुई मौत को मीडिया लोगों तो लुको के रखते हैं। जिहड़े मुहिम चलाई है और 60,000 तो साढ़े ओट्स क्लीनिक्स के साढ़े बच्चे जोड़े ये फसे हुए ने नशे में वो आए हैं, होर चीज़ा ने जड़िया अडिक्शन डी अडिक्शन सेंटर्स दे विच भी साढ़े लोग आते रहे ने, ये जड़ा बाडी प्रोग्राम चलाया सी वो भी अच्छी तरह चल रहा है। लेकिन ये बावजूद थोनू सारिया नू मैं बेनती करदा कि हुण मौका मिले आपां नू कि आपां सारे रल के एक हमला मारीए। सवाल एक पूछा जाएगा इस बहस के, सवाल यह पूछा जाएगा पंजाब के गुआढ़ी सूबे में नशे का नैक्स तोड़न में सब तो बड़ा अड़िका की है। हालांकि पंजाब का सवाल इन अपने आप है, क्योंकि पंजाब नशा जो खत्म करना है तो पंजाब की सरकार ने हुण तक किया, पहला पंजाब सरकार दावे करती सी जो असी आवे असी नशा खत्म कर देवे, जो चोणा सीगियां चोणा जित गए, हुण बेनतियां करते पे तुसीं साथ दो, पता नहीं की सवाल है। पैनल साडा मौजूद है, उन्होंने तारफ करा रहा डॉक्टर पहला गर्ग एक्सपर्ट के तौर पर साडा मौजूद रहन के सबका रजिस्ट्रार ने बाफरी यूनिवर्सिटी हैल्थ साइंसिस से नशे खिलाफ इन्होंने लंबी लड़ाई लड़ी हैगी। गर्ग साहब थोड़ा बहुत स्वागत है। अरविंद मित्तल साहब भारतीय जनता पार्टी के बुलाए लंबा तजर्बा इन्होंने मित्तल साहब को, तो मित्तल साहब समझने की कोशिश करा, केंद्र सरकार इस मामले में की भूमिका निभा सकती है? मित्तल साहब थोड़ा बहुत स्वागत है। गुरविंदर सिंह बाली इन्होंने लंबा तजर्बा बाली साहब का भी, तो बाली साहब तो समझने की कोशिश करा, क्योंकि इन्होंने सारिया सियासी पार्टियों को बड़े नेड़ों देखा है, नेड़ों तकिया है। बाली साहब समझने की कोशिश करा कि सियासी पार्टी सिर्फ सियासत करती है, लोगों ना कि मिलती हैगी, सियासत इन नशियां ते हावी कि हैगी है। बाली साहब थोड़ा बहुत स्वागत है, क्योंकि सवाल सियासी पुश्त बनाई का है। सिमरन सहजपाल ये आम आदमी पार्टी तो ने,
ਸਿਮਰਨ ਸਾਹਿਬਪਾਲ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗੇ। ਆਮ ਆਦਮੀ ਪਾਰਟੀ ਨੇ ਵੀ ਨਸ਼ੇ 'ਤੇ ਬਹੁਤ ਸਿਆਸਤ ਕੀਤੀ ਹੈਗੀ ਆ, ਆਮ ਆਦਮੀ ਪਾਰਟੀ ਕੋਲ ਕੋਈ ਬਲੂ ਪ੍ਰਿੰਟ ਹੈ ਜਾਂ ਸਿਰਫ ਸਿਆਸਤ ਹੀ ਕਰਨੀ ਹੈਗੀ, ਇਹ ਸਿਮਰਨ ਸਾਹਿਬਪਾਲ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗੇ। ਸਿਮਰਨ ਜੀ, ਤੁਹਾਡਾ ਬਹੁਤ ਸਵਾਗਤ ਹੈ। ਪਹਿਲਾਂ ਤਾਂ ਮੈਂ ਦੱਸ ਦੇਵਾਂ ਕਿ ਪਿਛਲੇ ਕੁਝ ਦਿਨਾਂ ਵਿੱਚ ਜਿਹੜੀਆਂ ਖਬਰਾਂ ਆਈਆਂ ਸਾਡੇ ਕੋਲ, ਫਿਰੋਜ਼ਪੁਰ ਤੋਂ ਮਲਕੀਤ ਸਿੰਘ, ਕਾਬਲ ਸਿੰਘ, ਰਮਨਦੀਪ ਸਿੰਘ ਜਵਾਨੀ ਚੱਲ ਵਿਦਾ ਕਹਿ ਗਏ ਨਸ਼ੇ ਕਰਕੇ। ਹੁਸ਼ਿਆਰਪੁਰ ਦੇ ਕੋਲ ਦਸੂਹਾ ਹੈ, ਉੱਥੇ ਜਰਨੈਲ ਸਿੰਘ, ਮੋਗਾ ਦੇ ਕੋਲ ਪਿੰਡ ਡਾਲਾ ਹੈ, ਉੱਥੇ ਕਬੱਡੀ ਖਿਡਾਰੀ ਅਮਰਜੀਤ ਸਿੰਘ ਚਲਾ ਗਿਆ, ਅਤੇ ਬਠਿੰਡਾ ਦੇ ਸਲਾਵਤਪੁਰਾ ਵਿੱਚ ਜਗਦੀਪ ਸਿੰਘ ਚਲਾ ਗਿਆ, ਪੰਜ ਭੈਣ ਦਾ ਖਲੋਤਾ ਭਰਾ ਸੀਗਾ। ਇਹ ਇੱਕ ਨੌਜਵਾਨ ਲੜਕੀ ਦੀ ਵੀ ਡੈਥ ਹੋਈ। ਹਾਂ, ਨੌਜਵਾਨ ਲੜਕੀ ਦੀ ਵੀ ਡੈਥ ਹੋਈ, ਤੁਹਾਡੀ ਗੱਲ ਬਿਲਕੁਲ ਸਹੀ ਹੈਗੀ ਹੈ। ਅਸੀਂ ਉਹਨਾਂ ਨੂੰ ਕੁਝ ਜਿਹੜੇ ਸਾਡੇ ਕੋਲ ਜਿਉਣ ਦੀ ਜਾਗਦੀਆਂ ਮਿਸਾਲਾਂ ਹੈਗੀਆਂ, ਇਹੋ ਜਿਹੀਆਂ ਮਿਸਾਲਾਂ ਜਿਹਨਾਂ ਨੂੰ ਮਿਸਾਲ ਨਹੀਂ ਕਿਹਾ ਜਾ ਸਕਦਾ, ਜਿਹੜੀ ਸਾਡੀ ਨਾਕਾਮੀ ਹੈਗੀ ਹੈ, ਉਹ ਉਸ 'ਤੇ ਗੱਲ ਕਰਨੀ ਲਾਜ਼ਮੀ ਹੈਗੀ ਹੈ। ਕੋਸ਼ਿਸ਼ ਕਰਾਂਗਾ ਕਿ ਹੱਲ ਵਾਲੇ ਸਵਾਲ ਕੀਤੇ ਜਾਣ, ਕਿਉਂਕਿ ਕਾਂਗਰਸ ਹੈ ਨਹੀਂ ਜਿਹੜੀ ਸੱਤਾ 'ਤੇ ਹੈਗੀ ਹੈ, ਜੇ ਕਾਂਗਰਸ ਹੁੰਦੀ ਤਾਂ ਉਹਨਾਂ ਤੋਂ ਸਵਾਲ ਜਵਾਬ ਹੋਣੇ ਸੀਗੇ, ਕਿਉਂਕਿ ਉਹਨਾਂ ਨੇ ਬੜੇ ਦਾਅਵੇ ਕੀਤੇ ਸੀਗੇ। ਗਰਗ ਸਾਹਿਬ, ਪਹਿਲਾ ਸਵਾਲ ਤੁਹਾਡੇ ਤੋਂ ਕਰਨਾ ਚਾਹੂੰਗਾ। ਗਰਗ ਸਾਹਿਬ, ਹਾਂਜੀ, ਕੋਈ ਹੱਲ ਹੈ? ਬਿਲਕੁਲ ਹੱਲ ਹੈ, ਹਰ ਚੀਜ਼ ਦੁਨੀਆਂ 'ਚ ਕੋਈ ਐਸੀ ਸਮੱਸਿਆ ਨਹੀਂ ਹੁੰਦੀ ਜਿਹਦਾ ਹੱਲ ਨਾ ਹੋਵੇ। ਸਵਾਲ ਉਹਦੇ ਵਿੱਚ ਇਹ ਹੁੰਦਾ ਹੈ ਕਿ ਕਈ ਹੱਲ ਟੈਕਨੀਕਲ ਹੁੰਦੇ ਨੇ, ਕਈ ਪੋਲੀਟੀਕਲ ਹੁੰਦੇ ਨੇ, ਕਈ ਐਡਮਿਨਿਸਟ੍ਰੇਟਿਵ ਪ੍ਰਸ਼ਾਸਨਿਕ ਹੁੰਦੇ ਨੇ, ਅਤੇ ਕਈ ਸਮਾਜਿਕ ਹੁੰਦੇ ਨੇ। ਪਰ ਇਹ ਨਸ਼ਿਆਂ ਦੀ ਜਿਹੜੀ ਸਮੱਸਿਆ ਹੈ, ਇਹ ਚਾਰੇ ਇਹਨਾਂ ਨੂੰ ਰਲਣ ਦੀ ਲੋੜ ਹੈ, ਚਾਰੇ ਹੱਲ ਨੇ ਇਹਦੇ ਵਿੱਚ। ਪਰ ਸਭ ਤੋਂ ਵੱਡੀ ਇਹਦੀ ਹਰ ਗਾਹਾਂ 'ਚ ਚਾਰ ਪੰਜ ਚੀਜ਼ਾਂ ਵੀ ਹੋਣ, ਜਿਵੇਂ ਇੱਕ ਟੀਮ ਹੁੰਦੀ, ਉਹਦਾ ਇੱਕ ਕੈਪਟਨ ਹੁੰਦਾ, ਜਾਂ ਇੱਕ ਕੋਈ ਵੀ ਪਹੀਆ ਘੁੰਮਦਾ, ਉਹ 'ਚ ਗਜ ਤਾਂ ਬਹੁਤ ਹੁੰਦੇ ਨੇ ਪਰ ਇੱਕ ਧੁਰੀ ਹੁੰਦੀ ਹੈ ਨਾਭ ਦੇ ਵਿੱਚ, ਉਹ ਧੁਰੀ ਤੋਂ ਬਗੈਰ ਉਹ ਘੁੰਮ ਨਹੀਂ ਸਕਦਾ, ਉਹ ਧੁਰੀ ਸਿਆਸਤ ਹੈ। ਸੋ ਨਸ਼ੇ ਨੂੰ ਰੋਕਣ ਵਾਸਤੇ ਬਾਕੀ ਸਾਰਿਆਂ ਦਾ ਸਹਿਯੋਗ ਲੈਣਾ, ਪਾਰਟੀਆਂ ਦਾ ਵੀ, ਲੋਕਾਂ ਦਾ ਵੀ, ਪਰਿਵਾਰਾਂ ਦਾ ਵੀ, ਐਨ ਜੀ ਓ ਦਾ ਵੀ, ਪ੍ਰਸ਼ਾਸਨ ਦਾ ਵੀ, ਉਹਦੇ ਸਭ ਤੋਂ ਵੱਡੀ ਧੁਰੀ ਹੈ ਸਿਆਸਤ। ਅਜੇ ਤੱਕ ਮੈਨੂੰ ਲੱਗਦਾ ਹੈ ਵੀ ਪੰਜਾਬ ਦੀ ਸਿਆਸਤ ਨੇ, ਚਾਹੇ ਉਹ ਪਹਿਲੀ ਸਰਕਾਰ ਸੀ ਚਾਹੇ ਇਹ ਸਰਕਾਰ ਸੀ, ਗੱਲਾਂ ਬਹੁਤ ਕਰੀਆਂ ਨੇ, ਪਰ ਅਜੇ ਤੱਕ ਸਿਆਸੀ ਤੌਰ 'ਤੇ ਅੰਦਰੋਂ ਵਚਨਬੱਧਤਾ ਨਾਲ ਇਹਨੂੰ ਖਤਮ ਕਰਨ ਦਾ ਹੱਲ ਹੈਗਾ, ਵਿਲ ਨਹੀਂ ਹੈਗੀ। ਹਾਂ ਬਿਲਕੁਲ, ਹਾਂ ਠੀਕ ਹੈ। ਮਿੱਤਲ ਸਾਹਿਬ, ਕੇਂਦਰ ਕੋਲ ਕੋਈ ਨੀਤੀ ਹੈ ਕੀ ਹੈ? ਕਿਉਂਕਿ ਸਵਾਲ ਹੈਗਾ, ਤੁਸੀਂ ਵਨ ਨੇਸ਼ਨ ਵਨ ਟੈਕਸ ਦੀ ਗੱਲ ਕਰਦੇ ਹੋ, ਵਨ ਨੇਸ਼ਨ ਵਨ ਡਰੱਗ ਪਾਲਿਸੀ ਨਾਲ ਕੋਈ ਹੱਲ ਨਿਕਲ ਸਕਦਾ, ਜਾਂ ਸਿਰਫ ਇਹ ਵੀ ਤੁਹਾਨੂੰ ਐਵੇਂ ਲੱਗਦਾ ਕਿ ਫੋਕੀਆਂ ਮੰਗਾਂ ਕੀਤੀਆਂ ਜਾ ਰਹੀਆਂ? ਦੇਖੋ, ਜਿਹੜਾ ਨਸ਼ੇ ਦਾ ਵਿਸ਼ਾ ਹੈ, ਨਸ਼ੇ ਦੀ ਜਿਹੜੀ ਦਿੱਕਤ ਹੈ, ਇਹ ਸਿਰਫ ਹਿੰਦੁਸਤਾਨ 'ਚ ਨਹੀਂ, ਦੁਨੀਆ 'ਚ ਹੈ। ਔਰ 1989 ਦੇ ਵਿੱਚ UN ਜਨਰਲ ਅਸੈਂਬਲੀ ਨੇ ਵੀ ਇਸ ਦੇ ਵਾਸਤੇ ਰੈਜੋਲਿਊਸ਼ਨ ਪਾਸ ਕੀਤਾ ਸੀ ਕਿ ਇਹ ਨਸ਼ੇ ਦੇ ਬਾਰੇ 'ਚ ਸਾਨੂੰ ਵਿਚਾਰ ਕਰਨਾ ਚਾਹੀਦਾ। ਦੁਨੀਆ ਦੀਆਂ ਆਉਣ ਵਾਲੀਆਂ ਨਸਲਾਂ ਨੂੰ ਇਹ ਖਾਣ ਵਾਲੀ ਇੱਕ ਸਭ ਤੋਂ ਬੜੀ ਬਿਮਾਰੀ ਹੈ, ਔਰ ਉਸ ਦੇ ਤਹਿਤ ਹਰ ਦੇਸ਼ ਨੇ ਆਪਣੇ ਆਪਣੇ ਦੇਸ਼ 'ਚ ਕਾਨੂੰਨ ਵੀ ਬਣਾਇਆ ਔਰ ਉਸਦੀਆਂ ਨੀਤੀਆਂ ਵੀ ਬਣਾਈਆਂ। ਭਾਰਤ ਦੇ ਵਿੱਚ ਵੀ 1985 ਤੋਂ ਨਾਰਕੋਟਿਕ ਡਰੱਗਸ ਦੇ ਬਾਰੇ 'ਚ ਐਕਟ ਚੱਲ ਰਿਹਾ, ਔਰ ਉਸ ਐਕਟ ਦੇ ਤਹਿਤ ਬਿਊਰੋ ਬਣਿਆ ਹੋਇਆ, ਬਿਊਰੋ ਦੇ ਰਾਹੀਂ ਕਾਰਵਾਈ ਚੱਲਦੀ ਹੈ। ਔਰ ਕੇਂਦਰ ਸਰਕਾਰ ਵੱਲੋਂ ਜਿਹੜੀਆਂ ਪੋਲਿਸੀਜ਼ ਅਪਡੇਟ ਹੋਈਆਂ 2015 ਦੇ ਵਿੱਚ, ਉਸ ਦੇ ਤਹਿਤ ਏਮਸ ਦੇ ਵਿੱਚ ਮੇਨ ਜਿਹੜਾ ਸੈਂਟਰ 'ਚ ਚੱਲ ਰਿਹਾ, ਜਿਹੜਾ ਡੀ ਐਡਿਕਸ਼ਨ ਸੈਂਟਰ, ਔਰ ਸਟੇਟ ਗੌਰਮੈਂਟਸ ਨੂੰ ਉਸਦੇ ਨਾਲ ਨਾਲ ਏਡ ਕੀਤਾ ਜਾਂਦਾ ਕਿ ਸਟੇਟ ਗੌਰਮੈਂਟ ਆਪਣੇ ਆਪਣੀ ਸਟੇਟ ਦੇ ਵਿੱਚ ਉਸਦੇ ਡੀ ਐਡਿਕਸ਼ਨ ਦੇ ਬਾਰੇ 'ਚ ਜੋ ਜੋ ਕਾਰਵਾਈ ਚਲਾਵੇ, ਉਹ ਕੇਂਦਰ ਦੀਆਂ ਨੀਤੀਆਂ ਦੇ ਨਾਲ ਔਰ ਪ੍ਰਦੇਸ਼ ਦੀਆਂ ਨੀਤੀਆਂ ਆਪਸ 'ਚ ਮਿਲ ਕੇ ਉਹਦੇ ਤਹਿਤ ਕਾਰਵਾਈ ਕਰਦੇ ਹੈ। ਸੋ ਐਸਾ ਨਹੀਂ ਹੈ ਡੀ ਐਡਿਕਸ਼ਨ ਦੇ ਬਾਰੇ 'ਚ। ਔਰ ਮੈਂ ਅੱਜ ਬਹੁਤ ਸੰਜੀਦਾ ਡਿਬੇਟ ਚਾਹੁੰਦਾ, ਮੈਂ ਕੋਈ ਰੋੜਾ ਨਹੀਂ ਚਾਹੁੰਦਾ, ਮੈਂ ਹੱਲ ਚਾਹੁੰਦਾ। ਬਿਲਕੁਲ, ਮੈਂ ਤੁਹਾਨੂੰ ਉਹੀ ਦੱਸਣ ਲੱਗਿਆ, ਵਨ ਨੇਸ਼ਨ ਵਨ ਡਰੱਗ ਪਾਲਿਸੀ ਕੋਈ ਕੰਮ ਕਰ ਸਕਦੀ ਹੈ? ਮੈਨੂੰ ਇੱਕ ਮਿੰਟ ਦਿਓਗੇ, ਮੈਂ ਤੁਹਾਨੂੰ ਸਾਰਾ ਦੱਸਦਾ। ਸੋ ਨੈਸ਼ਨਲ ਪਾਲਿਸੀ ਡਰੱਗਸ ਦੇ ਬਾਰੇ 'ਚ ਬਣੀ ਹੋਈ ਹੈ ਔਰ ਉਸਦੇ ਤਹਿਤ ਕੰਮ ਵੀ ਹੋ ਰਿਹਾ ਹੈ। ਲੇਕਿਨ ਜਿਹੜੀ ਗੱਲ ਹੈ ਕਿ ਡਰੱਗਸ ਦਾ, ਜਿਹੜਾ ਮੈਂ ਪਹਿਲੇ ਕਿਹਾ ਕਿ ਮੁੱਦਾ ਬਹੁਤ ਵੱਡਾ ਔਰ ਸੇਮ ਪਾਲਿਸੀ ਨਹੀਂ ਆ ਰਹੀ ਮਿੱਤਲ ਸਾਹਿਬ, ਨੈਸ਼ਨਲ ਪਾਲਿਸੀ ਦੀ ਗੱਲ, ਮੈਨੂੰ ਪਤਾ ਤੁਸੀਂ ਵਕੀਲ ਹੋ, ਮੈਂ ਸੇਮ ਪਾਲਿਸੀ ਦੀ ਗੱਲ ਕਰ ਰਿਹਾ, ਮੈਂ ਸਟੇਟਸ ਦੀ ਗੱਲ ਨਹੀਂ ਕਰ ਰਿਹਾ, ਮੈਂ ਸੇਮ ਪਾਲਿਸੀ ਦੀ ਗੱਲ ਕਰ ਰਿਹਾ, ਮੈਂ ਨੈਸ਼ਨਲ ਪਾਲਿਸੀ ਇੱਕੋ ਜਿਹੀ ਨੀਤੀ ਹੋਵੇ, ਜੇ ਪੰਜਾਬ ਇਹ ਦਿੱਕਤ ਹੈਗੀ, ਪੰਜਾਬ ਮੱਧ ਪ੍ਰਦੇਸ਼ ਰਾਜਸਥਾਨ ਇਹਨਾਂ ਨੂੰ ਕਟਹਿਰੇ ਖੜਾ ਕਰਦਾ, ਹਰਿਆਣਾ ਨੂੰ ਕਟਹਿਰੇ ਖੜਾ ਕਰਦਾ, ਮੈਂ ਸਵਾਲ ਕਰ ਰਿਹਾ, ਮੇਰੀ ਗੱਲ ਤੇ ਸੁਣ ਲਓ ਨਾ ਪੂਰੀ, ਤੁਸੀਂ ਗੱਲ ਨਹੀਂ ਸੁਣਦੇ। ਇੱਕ ਨੈਸ਼ਨਲ ਪਾਲਿਸੀ ਬਣੀ ਹੈ ਔਰ ਉਸ ਤੋਂ ਬਾਅਦ ਮੈਨੂੰ ਜਿੱਥੇ ਧਿਆਨ ਹੈ, ਪਿਛਲੇ ਸਾਲ ਖੱਟਰ ਸਾਹਿਬ ਨੇ, ਹਰਿਆਣਾ ਸਰਕਾਰ ਨੇ ਇਹ ਇਨੀਸ਼ੀਏਟਿਵ ਲਿੱਤਾ ਸੀ ਕਿ ਅਸੀਂ ਜਿਹੜੇ ਸੂਬਾ ਨਾਲ ਨਾਲ ਪੜੋਸੀ ਸੂਬੇ ਹੈ ਆਪਸ 'ਚ ਮਿਲ ਕੇ ਅਸੀਂ ਇਹਦੇ ਵਾਸਤੇ ਐਫਰਟ ਕਰੀਏ, ਔਰ ਉਸਦੀ ਮੀਟਿੰਗ ਪਿਛਲੇ ਸਾਲ ਵੀ ਹੋਈ ਸੀ ਔਰ ਇਸ ਵਾਰ ਔਰ ਉਸਦੇ ਉੱਤੇ ਕੰਮ ਸ਼ੁਰੂ ਹੋਇਆ ਹੈ ਔਰ ਇਹ ਇਸ ਇੱਕ ਜਿਹੜਾ ਜੁਆਇੰਟ ਐਫਰਟ ਹੈ, ਮੈਨੂੰ ਇਸ ਦੇ ਉੱਤੇ ਪੂਰੀ ਉਮੀਦ ਹੈ ਕਿ ਇਸ ਦੇ ਨਾਲ ਰਿਜ਼ਲਟ ਅੱਛੇ ਆਉਣਗੇ। ਬਾਲੀ ਸਾਹਿਬ, ਜੁਆਇੰਟ ਐਫਰਟ ਨਾਲ ਮਸਲਾ ਹੱਲ ਹੋ ਸਕਦਾ? ਦੇਖੋ, ਸੰਯੋਗ ਅਗਰ ਹੋਵੇ ਇੱਕ ਦੂਜੇ ਦੇ ਸਟੇਟਾਂ ਦਾ ਫਰਕ ਤੇ ਪੈਂਦਾ ਹੈਗਾ, ਸੰਯੋਗ ਤਾਂ ਹੈਗਾ, ਸੰਯੋਗ ਨਹੀਂ ਨਾ ਹੈਗਾ। ਦੇਖੋ, ਬਿਲਕੁਲ ਤੁਹਾਡੀ ਗੱਲ ਸੀ ਠੀਕ ਹੈ ਤੁਸੀਂ ਜੋ ਕਹਿ ਰਹੇ ਹੋ, ਮਗਰ ਗੱਲ ਇਹ ਵੀ ਨਸ਼ੇ ਤੇ ਕੰਟਰੋਲ ਕਰਨਾ ਸਭ ਤੋਂ ਵੱਡਾ ਹੱਥ ਹੁੰਦਾ ਪੁਲਿਸ ਪ੍ਰਸ਼ਾਸਨ ਦਾ, ਪੁਲਿਸ ਦਾ, ਪੁਲਿਸ ਡਿਪਾਰਟ ਆਪਾਂ ਕਹਿ ਦਿੰਦੇ ਹਾਂ, ਸਿਆਸਤ ਆ ਜਾਂਦੀ ਹੈ, ਸਿਆਸਤਦਾਨ ਹੁਕਮਰਾਨ ਜਿਹੜੇ ਹੈਗੇ ਨੇ ਉਹ ਨਹੀਂ ਕਰਦੇ, ਉਹ ਕਰਦੇ ਨੇ, ਸਿਆਸਤ ਵਾਲੇ ਲੋਕ ਵੀ ਹੁਕਮ ਦਿੰਦੇ ਨੇ। ਮੈਂ ਹੁਣ ਇਹ ਸੁਣ ਰਿਹਾ ਸੀ ਤੁਹਾਡੇ TV 'ਤੇ ਕਿ ਅਮਰਿੰਦਰ ਸਿੰਘ ਸਾਹਿਬ ਨੇ ਇੰਨੀ ਗੱਲ ਕਹੀ ਕਿ 60,000 ਨਵੇਂ ਨੌਜਵਾਨ
60,000 ਨੌਜਵਾਨ ਨਵੇਂ ਆ ਗਏ ਕਿ ਉਹਨਾਂ ਨੇ ਨੌਜਵਾਨ ਜਿਹੜੇ ਹੈਗੇ ਨੇ ਨਵੇਂ ਜਿਹੜੇ ਨਸ਼ਾ ਸੈਂਟਰ ਹੈਗੇ ਨੇ ਉਹਨਾਂ ਦੇ ਵਿੱਚ ਨਸ਼ਾ ਮੁਕਤੀ ਵਾਸਤੇ ਉਹ ਲੋਕ ਆਏ ਨੇ। ਹੁਣ ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਵੀ ਸਾਡੇ ਪੰਜਾਬ ਦੀ ਕੀ ਹਾਲਤ ਹੈਗੀ ਹੈ, ਕੀ ਸਿਸਟਮ ਹੈਗਾ। ਮੈਂ ਪਰਸੋਂ ਚੌਥੇ ਮੋਹਾਲੀ ਦੇ ਵਿੱਚ ਇੱਕ ਮੀਟਿੰਗ ਲੈ ਰਿਹਾ ਸੀ ਅਕਾਲੀ ਦਲ ਦੀ, ਉੱਥੇ ਮੈਨੂੰ ਲੋਕਾਂ ਨੇ ਇੰਨੀ ਗੱਲ ਦੱਸੀ, ਸ਼ਹਿਰਾਂ ਦੇ ਨਾਂ ਦੱਸੇ ਜਿਹੜੇ ਨਾਲ ਨਾਲ ਕਸਬੇ ਹੈਗੇ ਨੇ, ਕਿ 20-25 ਨੌਜਵਾਨ ਨੇ ਜਿੱਦਾਂ ਇਹਨਾਂ ਨੇ ਗੱਲ ਕਹੀ, ਜਿੱਦਾਂ ਤੁਸੀਂ ਵੀ ਕਹੀ ਕਿ ਆਪਣੇ ਪੇਰੈਂਟਸ ਜਿਹੜੇ ਨੇ ਉਹ ਬਦਨਾਮ ਹੁੰਦੇ ਨੇ, ਉਹਨਾਂ ਦੇ ਬੱਚੇ ਜਿਹੜੇ ਨੇ ਬਦਨਾਮ ਹੁੰਦੇ ਨੇ, ਸ਼ਰੇਆਮ ਪੰਜਾਬ ਦੇ ਅੰਦਰ ਨਸ਼ਾ ਵਿਕ ਰਿਹਾ। ਮੈਂ ਇਹ ਨਹੀਂ ਕਹਿ ਰਿਹਾ ਕਿ ਕੰਟਰੀ ਅੰਦਰ ਹੋਰ ਜਗ੍ਹਾ ਨਹੀਂ ਵਿਕ ਰਿਹਾ। ਡਿਫਾਈਨ ਕਰ ਸਕਦੇ ਮੈਂ ਪਿਛਲੀ ਸਰਕਾਰ 'ਚ ਜ਼ਿਆਦਾ ਵਿਕਦਾ ਸੀ ਜਾਂ ਇਸ ਸਰਕਾਰ 'ਚ ਜ਼ਿਆਦਾ? ਨਹੀਂ, ਹੁਣ ਗੱਲ ਫਿਰ ਉਹੀ ਆ ਗਈ ਕਿ ਪਿਛਲੀ ਸਰਕਾਰ 'ਚ ਜ਼ਿਆਦਾ ਵਿਕਦਾ ਸੀ ਕਿ ਇਸ ਸਰਕਾਰ 'ਚ? ਕਿਉਂਕਿ ਬਾਲੀ ਸਾਹਿਬ ਇਹ ਸਵਾਲ ਇਸ ਕਰਕੇ ਹੈ ਕਿਉਂਕਿ ਸਿਆਸਤ ਬਹੁਤ ਹੁੰਦੀ ਹੈ ਇਸ ਮੁੱਦੇ 'ਤੇ। ਜੋ ਤੁਹਾਡੀ ਸਰਕਾਰ ਸੀ ਅਕਾਲੀ ਦਲ ਬੀਜੇਪੀ ਦੀ, ਉਦੋਂ ਤੁਹਾਡੇ 'ਤੇ ਇਲਜ਼ਾਮ ਲੱਗਦੇ ਰਹੇ ਆ, ਹੁਣ ਤੁਸੀਂ ਸੱਤਾ ਤੋਂ ਬਾਹਰ ਆ, ਤੁਸੀਂ ਇਹਨਾਂ 'ਤੇ ਇਲਜ਼ਾਮ ਦਿੰਦੇ ਹੋ। ਇਲਜ਼ਾਮਾਂ ਤੋਂ ਅੱਗੇ ਕੁਛ ਹੈਗਾ? ਸਰਕਾਰ, ਮੈਂ ਇੱਕ ਗੱਲ ਫਿਰ ਤੁਹਾਡੀ ਗੱਲ ਦਾ ਜਵਾਬ ਦੇ ਰਿਹਾ। ਤੁਸੀਂ ਇਹੀ ਗੱਲ ਕਹਿਣੀ ਸੀ, ਮੈਨੂੰ ਵੀ ਇਸ ਗੱਲ ਦਾ ਪਤਾ, ਮੈਂ ਵੀ ਨਸ਼ੇ ਦੇ ਖਿਲਾਫ ਉਸ ਵੇਲੇ ਜਦੋਂ ਮੈਂ ਕਾਂਗਰਸ 'ਚ ਸੀ ਮੈਂ ਵੀ ਬਹੁਤ ਜ਼ਿਆਦਾ ਕ੍ਰਿਟੀਸਾਈਜ਼ ਕੀਤਾ ਸੀ, ਮਗਰ ਇਹਨਾਂ ਨੇ ਇੱਕ ਵੀ ਸਾਬਤ ਕਰਕੇ ਦਿਖਾਇਆ 23 ਸਾਲ ਦੇ ਅੰਦਰ ਇੱਕ ਵੀ ਇਹਨਾਂ ਨੇ ਲੀਡਰ ਕੋਈ ਸਾਬਤ ਕਰਕੇ ਦਿਖਾਇਆ ਸੀ ਦਾ ਕਿ ਆਹ ਨਸ਼ਾ ਵੇਚਦਾ ਸੀ ਅਤੇ ਆਹ ਨਸ਼ਾ ਹੁੰਦਾ ਸੀ ਅਤੇ ਵੀ ਉਹਨਾਂ ਨੇ ਅੰਦਰ ਕੀਤਾ ਹੋਵੇ। ਦੂਸਰੀ ਗੱਲ ਜਿਹੜੀ ਤੁਸੀਂ ਇੰਨੀ ਗੱਲ ਕਹਿ ਰਹੇ ਹੋ ਕਿ ਸਿਆਸਤ ਦੀ ਜਿਹੜੀ ਗੱਲ ਹੈਗੀ, ਆਪ ਮਾਨਯੋਗ ਮੁੱਖ ਮੰਤਰੀ ਕਹਿ ਰਹੇ ਨੇ, ਅਸੀਂ ਤਾਂ ਨਹੀਂ ਕਹਿ ਰਹੇ, ਮੁੱਖ ਮੰਤਰੀ ਮਾਨਯੋਗ ਆਪ ਕਹਿ ਰਹੇ ਨੇ ਕਿ 60,000 ਜਿਹੜਾ ਹੈਗਾ ਵੀ ਹੋਰ ਆਇਆ ਸੈਂਟਰਾਂ ਦੇ ਵਿੱਚ, ਤੇ ਫਿਰ ਨਸ਼ਾ ਤੇ ਪੰਜਾਬ ਦੇ ਅੰਦਰ ਜਗ੍ਹਾ ਜਗ੍ਹਾ ਤੇ। ਚਲੋ, ਮੈਂ ਪੁਲਿਸ ਪ੍ਰਸ਼ਾਸਨ ਦਾ ਬਹੁਤ ਵੱਡਾ ਰੋਲ ਹੈ, ਪੁਲਿਸ ਪ੍ਰਸ਼ਾਸਨ ਦਾ ਬਹੁਤ ਵੱਡਾ ਰੋਲ ਹੈ। ਅਗਰ ਉਹ ਸਮਝਣ ਇਸ ਚੀਜ਼ ਨੂੰ, ਅਗਰ DGP ਪੰਜਾਬ ਇਸ ਚੀਜ਼ ਨੂੰ ਸਮਝਣ, ਅਗਰ ਪੁਲਿਸ ਪ੍ਰਸ਼ਾਸਨ ਪਿੱਛੇ SSP ਨੇ ਖੁਦ ਕਹੀ ਹੈ ਫਿਰੋਜ਼ਪੁਰ ਦੇ ਵਿੱਚ, ਬਿਲਕੁਲ ਕਿ ਅਗਰ ਉਹ ਇਹੋ ਜਿਹੀਆਂ ਗੱਲਾਂ ਕਰਨਗੇ ਫਿਰ MLA ਸਾਹਿਬਾਨ ਖੁਦ ਕਰ ਰਹੇ ਨੇ, ਜੇ ਮਨਿਸਟਰ ਸਾਹਿਬਾਨ ਖੁਦ ਕਰ ਰਹੇ ਨੇ ਤੇ ਜੇ ਅਸੀਂ ਕਹਿ ਰਹੇ ਹਾਂ TV ਦੇ ਉੱਤੇ ਬਹਿ ਕੇ ਤੇ ਫਿਰ ਸੱਚਾਈ ਤਾਂ ਕੁਛ ਹੈਗੀ ਹੋਈ ਹੈ ਨਾ ਤੁਹਾਡੇ ਸਾਹਮਣੇ? ਇੱਕ ਛੋਟਾ ਜਿਹਾ ਬ੍ਰੇਕ ਲਵਾਂਗੇ, ਫਿਰ ਤੋਂ ਵਾਪਸ ਆਵਾਂਗੇ। ਬੈਠਕਾਂ ਤਾਂ ਬਹੁਤ ਹੋ ਰਹੀਆਂ, ਮੰਥਨ ਬਹੁਤ ਹੋ ਰਿਹਾ, ਪਰ ਮਸਲਾ ਹੱਲ ਦਾ ਅਤੇ ਹੱਲ ਦੇ ਨਾਲ ਵਿਲ ਦਾ ਹੈਗਾ, ਜੇ ਵਿਲ ਨਹੀਂ ਹੋਊਗੀ ਤਾਂ ਹੱਲ ਨਿਕਲੂਗਾ ਨਹੀਂ। ਬ੍ਰੇਕ ਤੋਂ ਵਾਪਸ ਆ ਕੇ ਹੋਰ ਸਵਾਲ ਹੋਣਗੇ ਜ਼ਰੂਰ। ਕਾਂਗਰਸ ਹੈ ਨਹੀਂ ਗੀ ਇਸ ਡਿਬੇਟ ਦੇ ਵਿੱਚ, ਕਿਉਂਕਿ ਉਹਨਾਂ ਨੇ ਬਾਈਕਾਟ ਕੀਤਾ ਹੋਇਆ ਇੱਕ ਮਹੀਨੇ ਲਈ, ਉਹ ਵੈਸੇ ਬਾਈਕਾਟ ਸ਼ਬਦ ਨਹੀਂ ਵਰਤਦੇ ਗਏ, ਉਹਨਾਂ ਨੇ ਪਾਸੇ ਰਹਿਣ ਦਾ ਫੈਸਲਾ ਕੀਤਾ, ਸਾਨੂੰ ਲੱਗਦਾ ਬਾਈਕਾਟ ਕੀਤਾ। ਬ੍ਰੇਕ ਤੋਂ ਵਾਪਸ ਆ ਰਹੇ ਸਵਾਲ ਅਸੀਂ ਇਹ ਪੁੱਛ ਰਹੇ ਹਾਂ, ਪੰਜਾਬ ਅਤੇ ਗੁਆਂਢੀ ਸੂਬਿਆਂ ਵਿੱਚ ਨਸ਼ੇ ਦਾ ਨੈਕਸਸ ਤੋੜਨ ਵਿੱਚ ਸਭ ਤੋਂ ਵੱਡਾ ਅੜਿੱਕਾ ਕੀ ਹੈਗਾ? ਸਿਮਰਨ ਸਾਜਪਾਲ, ਤੁਸੀਂ ਡਿਮਾਂਡ ਕਰ ਰਹੇ ਹੋ ਕਿ ਵਿਧਾਨ ਸਭਾ ਇਜਲਾਸ ਸੱਦਿਆ ਜਾਵੇ 2 ਦਿਨ ਦਾ, ਉਸ ਨਾਲ ਹੱਲ ਨਿਕਲ ਜੂਗਾ? ਦੇਖੋ ਜੀ, ਡਿਮਾਂਡ ਤਾਂ ਹੁਣ ਇੱਥੇ ਬੈਠੇ ਜਿੰਨੇ ਨੇ ਸਾਰੇ ਇਹੀ ਕਰ ਰਹੇ ਨੇ ਕਿ ਨਸ਼ੇ ਤੋਂ ਆਪਣਾ ਜਿਹੜਾ ਪੰਜਾਬ ਹੈ ਮੁਕਤ ਹੋ ਜੇ। ਪਰ ਮੈਂ ਤੁਹਾਡੇ ਸਾਹਮਣੇ ਇੱਕ ਇਹ ਗੱਲ ਰੱਖਣਾ ਚਾਹੁੰਦੀ ਹਾਂ ਕਿ ਰਾਜਨੀਤੀ ਤੋਂ ਉੱਪਰ ਮੈਂ ਇੱਕ ਔਰਤ ਹੋਣ ਦੇ ਨਾਤੇ, ਇੱਕ ਮਾਂ ਹੋਣ ਦੇ ਨਾਤੇ, ਕਿਉਂਕਿ ਸਾਡੇ ਵੀ ਘਰ ਖੁਦ ਦੇ, ਸਾਡੇ ਮੇਰੇ ਖੁਦ ਦੇ ਰਿਸ਼ਤੇਦਾਰਾਂ ਦੇ ਵਿੱਚ ਇਹੋ ਜਿਹੀਆਂ ਮੌਤਾਂ ਹੋ ਚੁੱਕੀਆਂ ਨੇ। ਜਵਾਨ ਬੱਚੇ ਜਿਹੜੇ ਰੋਜ਼ ਮਰ ਰਹੇ ਨੇ, ਕਦੇ ਕਿਸੇ ਨੇ ਨਹੀਂ ਸੋਚਿਆ ਕਿ ਹਾਂ ਵੀ ਉਹ ਉਹਨਾਂ ਦਾ ਦਰਦ, ਉਹਨਾਂ ਪਰਿਵਾਰਾਂ ਦਾ ਦਰਦ ਕੀ ਹੈ। ਆਪਾਂ ਰਾਜਨੀਤੀ ਕਰਨ ਬੈਠ ਜਾਂਦੇ ਹਾਂ, ਉਹਨੇ ਆਹ ਨਹੀਂ ਕੀਤਾ, ਉਹਨੇ ਆਹ ਨਹੀਂ ਕੀਤਾ, ਲੇਕਿਨ ਪੁੱਛੋ ਉਹਨਾਂ ਪਰਿਵਾਰਾਂ ਨੂੰ ਜਾ ਕੇ ਵੀ ਉਹਨਾਂ 'ਤੇ ਕੀ ਬੀਤਦੀ ਹੈ, ਜਦੋਂ ਉਹਨਾਂ ਦਾ ਜਵਾਨ ਪੁੱਤ ਇੱਕ ਮਾਂ ਦੇ ਸਾਹਮਣੇ ਉਹਦੀ ਅਰਥੀ ਉਹਦੇ ਪਿਓ ਨੂੰ ਚੁੱਕਣੀ ਪੈਂਦੀ ਹੈ, ਉਦੋਂ ਉਹਨਾਂ ਪਰਿਵਾਰਾਂ ਦੇ ਉੱਤੇ ਕੀ ਬੀਤਦੀ ਹੈ। ਅਸੀਂ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦੇ ਹਾਂ, ਕੈਪਟਨ ਸਾਹਿਬ ਸਾਡੇ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦੇ ਹਾਂ, ਗੁਟਕਾ ਸਾਹਿਬ ਹੱਥ 'ਚ ਫੜ ਕੇ ਉਹਨਾਂ ਨੇ ਸਹੁੰ ਖਾਧੀ ਸੀ ਕਿ 4 ਹਫ਼ਤਿਆਂ ਦੇ ਵਿੱਚ ਨਸ਼ਾ ਖਤਮ ਕਰ ਦੇਣਗੇ, ਪਰ 2.5 ਸਾਲ ਹੋ ਗਏ ਜਾਂ ਉਸ ਤੋਂ ਪਿਛਲੀਆਂ ਸਰਕਾਰਾਂ ਵੀ ਜਿਹੜੀਆਂ ਨੇ ਜਾਂ ਹੁਣ ਦੀ ਸਰਕਾਰਾਂ ਦੇਖ ਲਓ, ਕਿਸੇ ਤੋਂ ਹਜੇ ਤੱਕ ਇਹਨਾਂ ਦੇ ਉੱਤੇ ਕੁਛ ਵੀ ਕਾਰਵਾਈ ਨਹੀਂ ਹੋਈ। ਈਵਨ ਜਿਹੜੇ ਸਾਡੇ DGP ਸਾਹਿਬ ਦਿਨਕਰ ਗੁਪਤਾ, ਜਿਨ੍ਹਾਂ ਦੀ ਅੱਜ ਮੀਟਿੰਗ ਹੋਈ ਹੈ, ਸਾਰਿਆਂ ਨੇ ਮੀਟਿੰਗ ਕੀਤੀ ਹੈ, ਉਹਨਾਂ ਦਾ ਖੁਦ ਦਾ ਬਿਆਨ ਹੈ, ਮੈਂ ਪਹਿਲਾਂ ਵੀ ਇਹ ਗੱਲ ਕਹਿ ਚੁੱਕੀ ਹਾਂ ਕਿ 124 ਥਾਣਿਆਂ ਦੇ ਵਿੱਚ ਚਿੱਟਾ ਵਿਕ ਰਿਹਾ ਹੈ। ਕਿਉਂ, ਕੀ ਗੱਲ, ਉਹਨਾਂ ਦੇ ਕੋਲ ਪਾਵਰ ਹੈ ਨਹੀਂ? ਕਿਉਂ ਉਹਨਾਂ ਦੇ ਹੱਥ ਬੰਨੇ ਹੋਏ ਜਾਂ ਕਿਹਨਾਂ ਨੇ ਬੰਨੇ ਹੋਏ ਆ, ਇਹ ਜਵਾਬ ਮੈਂ ਲੈਣਾ ਚਾਹੁੰਦੀ ਹਾਂ ਉਹਨਾਂ ਦੇ ਕੋਲੋਂ, ਵੀ ਮੈਨੂੰ ਦੱਸੋ ਵੀ ਤੁਹਾਡੇ ਹੱਥ ਕਿਹਨੇ ਬੰਨੇ ਹੋਏ ਆ, ਤੁਹਾਡੀ ਇੱਕ ਤੁਹਾਡੇ ਕੋਲ ਇੱਕ ਪਾਵਰ ਹੈ, ਤੁਹਾਡੇ ਕੋਲ ਇੱਕ ਕੁਰਸੀ ਆ, ਤੁਸੀਂ ਉਹਦਾ ਇਸਤੇਮਾਲ ਕਿਉਂ ਨਹੀਂ ਕਰਦੇ? ਕਿਉਂ 124 ਥਾਣਿਆਂ ਦੇ ਜਿਹੜੇ SHO ਸੀਗੇ ਉਹ ਸਸਪੈਂਡ ਨਹੀਂ ਹੋਏ ਹਜੇ ਤੱਕ, ਜਾਂ ਉਹਨਾਂ ਨੂੰ ਕਿਉਂ ਉਹਨਾਂ 'ਤੇ ਕੋਈ ਕਾਰਵਾਈ ਨਹੀਂ ਕੀਤੀ? ਪਹਿਲੇ ਗੱਲ ਤੁਹਾਨੂੰ ਮੰਨਣੀ ਪਊਗੀ ਇਮਾਨਦਾਰੀ ਨਾਲ, ਤੁਹਾਡੀ ਪਾਰਟੀ ਨੇ ਵੀ ਇਸ 'ਤੇ ਕੋਰੀ ਸਿਆਸਤ ਕਰਕੇ ਇਸ ਮੁੱਦੇ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਦੇਖੋ ਜੀ, ਕੋਰੀ ਸਿਆਸਤ ਗੱਲ ਤਾਂ ਉਹੀ ਕਰ ਰਹੀ ਹੈ ਨਾ, ਇਹਨਾਂ ਮੁੱਦਿਆਂ ਦੇ ਉੱਤੇ ਸਿਆਸਤ ਹੀ ਹੋ ਰਹੀ ਹੈ। ਤੁਹਾਡੀ ਪਾਰਟੀ ਨੇ ਵੀ ਇਸ ਮੁੱਦੇ 'ਤੇ ਇਹੋ ਜਿਹੀ ਸਿਆਸਤ ਕੀਤੀ ਹੈ ਜਿਸ ਨਾਲ ਇਸ ਮੁੱਦੇ 'ਤੇ ਆਵਾਜ਼ ਜਿਹੜੀ ਚੁੱਕਣੀ ਚਾਹੀਦੀ ਸੀ, ਜਿਹੜੀ ਤੀਜੀ ਧਿਰ ਵਜੋਂ ਤੁਸੀਂ ਆਏ ਸੀਗੇ, ਉਹ ਇਹਨਾਂ ਕਮਜ਼ੋਰੀ ਮਿਲੀ ਹੈ। ਨਹੀਂ, ਵਿਰੋਧੀ ਧਿਰ ਤਾਂ ਆਪਣੇ, ਅਸੀਂ ਤਾਂ ਆਪਣਾ ਕਰ ਹੀ ਰਹੇ ਹਾਂ, ਆਵਾਜ਼ ਚੁੱਕ ਹੀ ਰਹੇ ਹਾਂ। ਤੁਸੀਂ ਬੜੇ ਪੋਸਟਰ ਲਾਏ ਸੀਗੇ, ਬਹੁਤ ਪੋਸਟਰ ਲਾਏ ਸੀ ਤੁਸੀਂ ਇੱਥੇ ਪੰਜਾਬ ਪੋਸਟਰ ਲਾਣਾ। ਦੇਖੋ ਹੁਣ ਇਹ ਅਕਾਲੀ 'ਚ ਨੇ, ਅਕਾਲੀ 'ਚ ਨੇ, ਹਨਾ, ਇਹ ਵੀ ਕਰ ਰਹੇ ਨੇ, ਆਪਣੇ ਵੱਲੋਂ ਹਰ ਬੰਦਾ ਐਫਰਟ ਕਰ ਰਿਹਾ। ਚਲੋ, ਸਿਆਸਤ ਸਾਰੇ ਨਿਕਾਲੀ, ਤੁਹਾਡੇ ਕੋਲ ਕੋਈ ਬਲੂਪ੍ਰਿੰਟ ਹੈਗਾ? ਤੁਹਾਡੇ ਕੋਲ ਕੋਈ ਹੱਲ ਨਜ਼ਰ ਆਉਂਦਾ ਵੀ ਹੱਲ ਹੈਗਾ ਜਿਹੜਾ ਤੁਸੀਂ ਸਰਕਾਰ ਨੂੰ ਦੇ ਦਿਓ?
वह भी डी जी पी उ सी उदू बाद ज़्यादा आया उदू कहते बहुत है उदू पोलीटिकल फैसला हो गया भी हूँ आप ज़्यादा नहीं होन देना तो उ डी जी पी फिर हीरो बन गया सो पुलिस जी है पुलिस काम जद करती है वह सियासत के नीचे करती है वो अपने आप से कुछ चार गल्ला कर लेगा कोई अफसर कर लेगा वो बहुता नहीं होंगे हर गलते सियासी गल पुलिस काम कैसे करूगी गर्ग साहब जो एस टी एफ के तीन मुखी बदल इसे मैं इसे गलती आ रहा हूँ जे हरजीत सिंह सिद्धू काम कर रहे थे उन्होंने पहला तो लाउन वेले हरप्रीत सिंह पहला तो लाउन वेले सौ कह भी नहीं जी उतों बुलाना सी जी वी एम ओ चाना सी जी इस करके फिर उन्होंने क्योंकि इंटरनल झगड़ा पै गया टसल हो गई हाई कोर्ट तक केस चला गया फिर उन्होंने लांबे कर दिता गया फिर मुस्तफा जी आए उन्होंने वो आपे चले गए छड़ के जी मेरी सीनियरिटी का झगड़ा मैंने तुम्हें सीनियर सदा तो मैंने इंटरव्यू नहीं रखा सो उसदे विच जब तुम बार बार एक हैड बदली जाओ ईवन पुलिस का तो प्रशासन चिक जाता आ हूँ ही फिरोजपुर के उन्होंने अधिकारियों ने दी वो बड़ी वायरल हुई है उन्हें तीन जिहड़े मुलाजम ने उन्होंने सस्पेंड करया और वो इस करके किसी पिंड के सरपंच ने चिट्टा बेचते बंदे जिहड़े गांह लिंक सी वह फड़े हुए सी ते ड्राइवर गड्डी नहीं लेके गया इधर उधर दी गल्ला कर रहा है इन्हें पता नहीं जी उहदा अपना सरपंच दा अपना बेटा नहीं बेटा तो खरीददा सी पर बेचण वाले होर सी बेचण वाले होर सी मैं उसे ची प्लीज मैं उसे ची आ रहा तुहानूं पता है सारा पर आपां गल नूं उस तरह रखीए सो उहदे विच कित्थे है अज साडे सामने जिहड़ी समस्या आ रही है तरन तारण दे विच जाके देख लो उत्थे बच्चे 9 तो 14 साल दे बच्चे जिहड़े ने वो ड्रग एडिक्ट ने और बच्चे ने शरेआम कहिंदे ने कि जी पिंड दे विच हरियाणा जल मर्जी लै लो सो जिहड़ा ये नशियां नूं रोकण दा पहला अकाली बीजेपी सरकार सी कहिंदी पंजाब दा नशा है ही नहीं एम्स की 2015 रिपोर्ट आ गई वो कहिंदे तां रिपोर्ट ही झूठी है वो मनने ही तैयार नहीं सके कहिंदे पंजाब च नशे नहीं पंजाब नूं बदनाम करा जांदा है कांग्रेस ये कही गई हर घर च नशा है ना हर घर च नशा है ना हर तीजे घर च नशा है ना पंजाब नशा तो मुक्त है ये गल नूं पहली गल समझण दी लोड़ है अंकड़ियां दे तौर ते भी जे देखदे आ मैं सरकार दे रोज़ अंकड़े अज मैं सारा इन्हां दे देख रहा सी अंकड़े पुराने होर इशूज उत्ते एक पेज होर लिखा दूजे होर लिखा तीजे होर लिखा सरकार के अंकड़े का तो यह हाल है उही अंकड़े देख के अज साडे सियासदान सियासी फैसला लैण की बजाय अंकड़े की खेड च पै रहे हैं अंकड़ियां की खेड च कदे सियासत नहीं जितदी सियासत ने सियासी फैसले लैने होंदे ने कैप्टन साहब ने कहा वैसे मैं बाली साहब ने यह कहाँगा भी वो 83,000 बंदा आया 60,000 नवा नौजवान नहीं नौजवान वो भावें मुख्यमंत्री साहब ने की कहा मैं बहुत ध्यान नहीं सुन सकिया पर वो नौजवान आया वो पहले तो ही है नौजवान का मतलब की है भी जो 35 साल तक उन्होंने नौजवान मानते हैं सो नौजवान वो वोट सेंटर आए हैं यही है इस सरकार ने पहली सरकार ने वध जतन करने कोई शक नहीं है इन्होंने वोट सेंटर खोले 164 वोट सेंटर ने उस आउटडोर ओपीएम असिस्टेंट ट्रीटमेंट की प्लैन है वो थोड़े ने पहला इन्होंने 80 खोले से फिर वधाए फिर 150 कर होने ने जबकि इन्हों हर डिस्पेंसरी 1186 डिस्पेंसरी इन्होंने को रूरल एरिया पंचायत विभाग में सारे तो वोट सेंटर खोल सकते हैं वो पूरे नहीं खोले इदा ही इन्हों रीहैबिलिटेशन सेंटर ने पिछली सरकार ने बनवाए थे वो बिल्डिंग ही उदी खाली पे पंजाब बैड दियाँ क्योंकि वो एक हेल्थ सिस्टम कारपोरेशन बनाती है वो तुम्हें पता है बिल्डिंगों के की कारण होंगे सो बिल्डिंग बना के पंजाब बैड के 20 सेंटर वो तकरीबन खाली पे ने इस तरह ही इतने है जो डी एडिक्शन सेंटर आ प्राइवेट सेंटर फड़िया गया जिन्हें 13 बंदे होया खरड़ दे विचों हाई कोर्ट के ऑर्डर नाल फड़ेगा 250 बंदा तहखाने च पाया होया सी ते ओ जाके जिहड़े सेंटर ने ये हेल्थ महकमे के नाल मिल के उन्हां दी मिली भुगत दे नाल इन्हां नूं लाइसेंस मिले हुए ने बाकायदा रूल बने हुए ने भी लाइसेंस किवें मिलने ने वो डी एडिक्शन सेंटर का लाइसेंस लैण दी बजाय रीहैबिलिटेशन का लाइसेंस लैंदे ने क्योंकि उस सैकटरिस्ट की लड़ नहीं उस मापदंड नीवें ने तो छुड़ाते उसे कहते असं नशा छुड़ाने इलीगल तो बहुत ही चलते हैं सो मिली भुगत तो बिना नहीं चलते पर इन सारिया गलों वास्ते एक सियासी जिमें जब कैप्टन साहब आए आए थे उदों जब इन्होंने एस टी एफ बनाई सी उदों ये लगता सी कि इन्हों की इच्छा हैगी है तो नशे के उत्ते लोगों को कंट्रोल होने भी लग्या सी पर हुण तो नशा बिक भी रहा है हुण पुलिस भी वो शामिल है बाकी एक गल होर है जी अजे तक सियासतदानों सोचनी पैगी कोशिश करिए भी पांच स्टेटा पांच स्टेटा तो आपस में एक दूजे की बॉर्डर के नाल है इंटरनेशनल बॉर्डर तो जो नारकोटिक ब्यूरो तो कंट्रोल नहीं हो रहा इंटरनेशनल बॉर्डर तो जो कुछ आ रहा है वो उत्ते भी ध्यान करना पड़ेगा पंजाब दे विच एक लाइन च मैं नहीं सरहदी इलाके ने 8 टीमां उहदे नाल नहीं कम चलना वह तो पंजाब दियां ने ना पंजाब दी टीम हाँ उत्ते नारकोटिक ब्यूरो एक लाइन कहांगा मैं 22 लाख बंदा शराब का अडिक्ट है पंजाब ये रिपोर्टा ने पूरी वर्ल्ड दियाँ जी ये इंटरनेशनल एंटी ड्रग डे है हेल्थ फॉर जस्टिस एंड जस्टिस फॉर हेल्थ यदा नारा इस बारी तो 16.4 लाख तंबाकू के अडिक्ट ने
तो अफीम पदार्थों के 2.8 लाख अडिक्ट ने, ऊँ वैसे 8 लाख बंदा अफीम पदार्थ खाता है पंजाब हुण। जिहड़े ये अडिक्ट ने इन्हां दे बारे दुखांत की है, दुखांत यह पंजाब सरकार ने पिछली सरकार ने एक फंड एस्टैबलिश करिया कि असी तंबाकू ते टैक्स लावांगे ते शराब की बिक्री ते टैक्स लावांगे, उहदे नाल असी नशियां दा इलाज करांगे ते कैंसर दा इलाज करांगे। 30% तंबाकू करके कैंसर हुंदा। सो जिहड़े चीज़ असी एक पासे कहने नूं रोक रहे हां, दूजे पासे उसे चीज़ टैक्स ला के उहदी बिक्री वधा के असी पैसे इकट्ठे कर रहे हां, इह आपस विच एड्डी वड्डी विरोध है जी तो कुछ चाहता। विधानसभा दे इजलास दे विच ये ठीक है, पार्टियां ने मैडम ने भी बहुता होनी, ये नहीं है कि असं कुछ नहीं कर सकते। विधानसभा का इजलास हो, दो दिन की जिन्ना मर्जी हो, समस्या से डिस्कशन करी जाए कि जी आ हल है साढ़े हिसाब नाल, दूजा कहेगा आ हल है, रिकॉर्ड तो होएगा घट्टो घट्ट, ठीक कुछ तो आएगी गल। ठीक है, एक छोटा ब्रेक लवेंगे, ब्रेक तो वापस आवेंगे, कुछ होर सवाल होंगे जरूर। जरा गर्ग साहब ने सवाल चुकया है कि कौमांतरी सरहद से सानू नशे से नकेल कसन कुछ करना पवेगा, उस सवाल का जवाब बीजेपी के बुलारे तो जरूर लवेंगे। सवाल एक पूछ रहे हैं, वाला सवाल असं पूछ रहे हैं इस डिबेट के पंजाब और गुआढ़ी सूबे में नशे का नक्सस तोड़ने सब तो वाला अड़िका की है। मित्तल साहब एक तो इस सवाल का जवाब दे दियो कि अड़िका की है पंजाब के गुआढ़ी सूबे के जो नशे का नक्सस टुटता नहीं पाया है। दूजा सवाल यह है जो गर्ग साहब ने कहा है कौमांतरी सरहद से सानू नशे से नकेल कसन के लिए सानू कुछ सोचना पवेगा, सिर जोड़ना पवेगा, तो इस सब के लिए केंद्र सरकार कुछ कर सकती है। मित्तल साहब देखो जिथे तक तो गल हैगी है कि भी सूबा दियां सरकारां दा आपस दे विच एक तालमेल होना चाहिए, बिल्कुल ठीक है होना चाहिए, इसे वास्ते मीटिंग हो रही है। लेकिन सूबे की सरकार दूजे सूबे किसी भी सूबे की पुलिस दूजे सूबे च दखल नहीं दे सकती, हर सूबे की पुलिस ने अपनी अपनी कार्रवाई करनी है। पिछले दिनों फिरोजपुर के SSP ने संदीप गोयल जी ने जी अपनी स्पीच के दौरान जी कि बहुत वायरल भी हुई और लोगों वालों एप्रीशिएट भी हुई, उन्होंने खुल के गल कही कि भी जिन्ना भी यह नशा या जो भी कार्रवाई हो रही है ये पुलिस के अफसर जोड़े है साढ़े ही पुलिस के अफसर वे शामिल है। मैं नहीं कहना सारे पुलिस अफसर शामिल है, लेकिन कुछ परसेंटेज तो ज जो एक सीनियर रैंक का ऑफिसर कहता तो जरूर शामिल है। इस देते पंजाब सरकार को विचार करना चाहिए, इस देते पंजाब सरकार को कार्रवाई भी करनी चाहिए है। और ये उदों कही गई जो सरकार के पुलिस प्रशासन के सीनियर अफसर भी उत्ते हाजिर से, तो वो कार्रवाई जरूर होनी चाहिए है। ये एक जड़ा ऑपरेशन एक तरीके का करना चाहिए पुलिस को कि पुलिस प्रशासन के विच किहड़े लोग हैं जिहड़े कि इस कार्रवाई में इस धंधे को बढ़ावा दे रहे हैं। मैं सवाल कौमांतरी सरहद का किया, उसका जवाब दोनों गल्लां जिहड़ा तुहाडे इख्तियार च है तुसीं दोनों गल्लां कीतीआं, मैं दोनों का जवाब दे रहा जिहड़ा पहला सवाल किया उसका जवाब दे रहा, फिर दूजा सवाल किया उसका भी देंगे जब तुसीं कहो पहले दी लोड़ नहीं है। हाँ नहीं हो गया ना, तुहाडा पहला जवाब आ गया, ठीक आ गया। जिथे तक कौमांतरी सरहदां की गल है, कौमांतरी सरहदां के उत्ते लगातार पैरवी चल रही है, लगातार BSF और जिहड़े नारकोटिक ब्यूरो और प्रदेश की पुलिस है ये मिलकर कार्रवाई करते हैं। लेकिन स्मगलिंग इंटरनेशनल लैवल पर जी चलती पई है उसनों रोकण के वास्ते पूरे जोर नाल कोशिश भी चल रही है और बहुत सारे जखीरे पकड़े भी गए हैं, लेकिन इस दे विच कामयाबी सानू होर मिलेगी। केंद्र सरकार इस दे बारे च पूरी तरह दे नाल अलर्ट है और इसनू रोकण दे लई पूरी तरीके दे नाल कार्रवाई। पंजाब विच कौमांतरी सरहद जरिए नशा ज़्यादा आ रहा, हैरोइन ज़्यादा आ रही है, चिट्टा ज़्यादा आ रहा, तुसीं इस नाल इत्तेफाक रखदे हो? देखो पंजाब दे विच कौमांतरी इह तां पंजाब दी सरकार बार बार बयान दे चुकी है कि कौमांतरी सरहद वल्लों आ रही है, आ रहे हुंदे सी तुहाडे वेले वी बयान, मैं तां कह रहा जी कि पंजाब दी सरकार बार बार इह गल कहिंदी है कि कौमांतरी सरहद तों इह आंदे आ पंजाब दे बॉर्डर दे उत्ते BSF मतलब की है AKP जी तुसी यस और नो च पांदे पुछदे हो, मैं तुहानू जवाब दे रहा कि जखीरे पकड़े गए बॉर्डर ते पंजाब दे। चलो ठीक है, मैं स्पेसिफिक जवाब चाहुंदा सी। बाली साहब एक सवाल, कैप्टन अमरिंदर सिंह कहिंदे कि NDPS एक्ट के तहत असीं जिहड़े अपराधियों फड़दे हैगे उन्हां नूं ते फास्ट ट्रैक अदालतों का सुझाव वार वार रख रहे हैगे आ, तो कहिंदे मैं जाके हाईकोर्ट के चीफ जस्टिस नूं भी मिलूंगा, इस नाल हल निकलूगा? चीफ जस्टिस साहब ने ही सारा कुछ करना है तो फिर गवर्नमेंट कभी, मैं तो सिर्फ इन्नी गल ही करांगा। चीफ मिनिस्टर साहब की कर रहे हैं पंजाब के विच, चीफ मिनिस्टर साहब ने अपील की है? नहीं अपील, देखो मैं बार बार एक गल कहूँगा, ये जरूर है भी लोगों का संयोग जिहड़ा है ना बहुत जरूरी है, लोग संयोग भी करते हैं, मगर संयोग करन तो बाद मेरे साढ़े को यह जी रिपोर्टा भी है तो TV दे कह देने शाम को फिर कितने डिबेट आ उत्थे कह देने DGP साहब साड़ी ड्यूटी ला दें तो पुलिस अफसर साढ़े नाल चलन, असी पिंडां 'च जाके दिखा देंगे कि कितने विकदी है तो पुलिस उन्होंने छड्ड दिंदी है।
ਫਿਰ ਹੁਣ ਤੁਸੀਂ ਕਿਹਨੂੰ ਕਸੂਰਵਾਰ ਮੰਨੋਗੇ? ਫਿਰ ਜੇ ਅਸੀਂ ਸਿਆਸਤਦਾਨ ਆ, ਜੇ ਅਸੀਂ ਗੱਲ ਕਰਦੇ ਹਾਂ ਤਾਂ ਸਾਨੂੰ ਇਹ ਕਿਹਾ ਜਾਂਦਾ ਜੀ ਕਿ ਇਹ ਸਿਆਸਤ ਕਰਦੇ ਨੇ ਇਸ ਗੱਲ ਦੇ ਉੱਤੇ। ਸਿਆਸਤ ਜੇ ਅਸੀਂ ਗੁਟਕਾ ਸਾਹਿਬ ਦੀ ਸਹੁੰ ਖਾਈਏ ਅਤੇ ਜੇ ਅਸੀਂ ਪ੍ਰੋਮਿਸ ਕਰੀਏ ਜਨਤਾ ਦੇ ਨਾਲ ਅਤੇ ਵੀ ਉਹ ਪ੍ਰੋਮਿਸ ਜਨਤਾ ਸਾਡਾ ਮੰਨ ਵੀ ਲਵੇ ਅਤੇ ਜਨਤਾ ਸਾਨੂੰ ਸੱਤਾ 'ਚ ਵੀ ਲਿਆ ਦੇਵੇ ਅਤੇ ਸਿਰ 'ਤੇ ਤਾਜ ਵੀ ਬਣਾ ਦੇਵੇ ਅਤੇ ਫਿਰ ਆਪਾਂ ਚੀਫ ਜਸਟਿਸ ਸਾਹਿਬ ਨੂੰ ਇੰਨੀ ਗੱਲ ਕਹੀਏ ਕਿ ਮੈਂ ਉਹਨਾਂ ਨੂੰ ਜਾ ਕੇ ਅਪੀਲ ਕਰਾਂਗਾ ਅਤੇ ਫਿਰ ਸਾਡੀ ਚੀਫ ਮਿਨਿਸਟਰੀ ਕਾਹਦੀ ਅਤੇ ਸਾਡੀ ਸਰਕਾਰ ਕਾਹਦੀ? ਪੁਲਿਸ ਪ੍ਰਸ਼ਾਸਨ ਦਾ ਬਹੁਤ ਵੱਡਾ ਰੋਲ ਹੁੰਦਾ, ਚਾਹੇ ਪੰਜਾਬ ਹੋਵੇ, ਚਾਹੇ ਹਰਿਆਣਾ ਹੋਵੇ, ਚਾਹੇ ਦੁਨੀਆ ਦੀ ਕੋਈ ਵੀ ਸਟੇਟ ਹੋਵੇ। ਜਿਸ ਸਟੇਟ ਦੇ ਅੰਦਰ ਅਗਰ ਨਸ਼ਾ ਵਿਕਦਾ ਹੈਗਾ, ਪੁਲਿਸ ਪ੍ਰਸ਼ਾਸਨ ਹੀ ਅਗਰ ਸਖ਼ਤ ਹੋ ਜਾਵੇ ਹੈਗੇ, ਮੈਂ ਕਹਿੰਦਾ ਇੱਕ ਇੰਚ ਵੀ ਜਿਹੜਾ ਹੈਗਾ ਉਹ ਗੁਨਾਹ ਨਹੀਂ ਹੋ ਸਕਦਾ ਔਰ ਇੱਕ ਵੀ ਗੁਨਾਹ ਨਹੀਂ ਹੋ ਸਕਦਾ। ਬਾਲੀ ਸਾਹਿਬ, ਤੁਹਾਨੂੰ ਇਉਂ ਲੱਗਦਾ ਕਿ ਪੁਲਿਸ ਦਾ ਸਿਆਸੀਕਰਨ ਹੋਣ ਕਰਕੇ ਸਭ ਕੁਝ ਵਧਿਆ? ਨਹੀਂ, ਸਿਆਸੀਕਰਨ ਕੀ ਤੁਸੀਂ ਕੀ ਸਮਝਦੇ ਹੋ ਕਿ ਮਿਨਿਸਟਰ ਇਹ ਕਹਿੰਦਾ ਕਿ ਚਿੱਟਾ ਵਿਕ ਜੇ ਕਿ ਉਹਨੂੰ ਫੜੋ ਨਾ ਉਹਨੂੰ? ਮੈਂ ਨਹੀਂ ਮੰਨਦਾ ਇਸ ਗੱਲ ਨੂੰ, ਚਾਹੇ ਪੁਰਾਣੀ ਸਰਕਾਰ ਸਾਰੇ ਕਹਿੰਦੇ ਆ ਕਿ ਸਿਆਸੀ, ਸਾਰੇ ਇਲਜ਼ਾਮ ਇਹ ਲਾਉਂਦੇ ਆ ਕਿ ਸਿਆਸੀ ਪੁਸ਼ਤ ਪੜਾਈ ਦੇ ਤਹਿਤ ਵਿਕਦਾ। ਨਹੀਂ, ਮੈਂ ਦੇਖੋ ਜੀ, ਮੈਂ ਨਹੀਂ ਮੰਨਦਾ ਇਸ ਚੀਜ਼ ਨੂੰ, ਭਾਵੇਂ ਕੋਈ ਕਹਿੰਦਾ ਰਹੇ ਇਸ ਚੀਜ਼ ਨੂੰ, ਕਿਉਂਕਿ ਤੁਸੀਂ ਜਦੋਂ ਸਿਆਸਤਦਾਨਾਂ ਨੂੰ ਬਿਠਾਓਗੇ ਸਿਆਸਤਦਾਨਾਂ ਦੇ ਉੱਤੇ ਉਹ ਇਲਜ਼ਾਮ ਆ ਜਾਏਗਾ, ਤੁਸੀਂ ਹੁਣ ਵੀ ਸਾਡੇ 'ਤੇ ਲਾ ਰਹੇ ਹੋ, ਤੁਸੀਂ ਕਹਿ ਰਹੇ ਜੀ ਸਿਆਸਤ ਹੋ ਰਹੀ ਹੈ ਇਸ ਚੀਜ਼ ਦੇ। ਜਦੋਂ ਸਿਆਸਤਦਾਨ ਨੂੰ ਬਿਠਾਓਗੇ ਉਹ ਸਿਆਸੀ ਗੱਲ ਹੀ ਕਰੇਗਾ ਨਾ, ਉਹ ਸਿਸਟਮ ਦੇ ਨਾਲ ਹੀ ਗੱਲ ਕਰੇਗਾ। ਜੇ ਮੈਂ ਕਹਾਂ ਪਿਛਲੀ ਸਰਕਾਰ ਹੈ, ਜੇ ਮੈਂ ਕਹਾਂ ਹੁਣ ਦੀ ਸਰਕਾਰ ਹੈ, ਸਿਰਫ ਸਖਤੀ ਦੀ ਲੋੜ ਹੈ। ਜੇ ਮੇਰੀ ਸਾਡੀ ਛੋਟੀ ਭੈਣ ਨੇ ਇਹ ਗੱਲ ਕਹੀ ਹੈ ਕਿ 124, ਜਿਹੜੇ ਮੈਂ ਅਜੇ ਡੀ ਜੀ ਪੀ ਸਾਹਿਬ ਦਾ ਉਹ ਬਿਆਨ ਸੁਣਿਆ ਨਹੀਂ ਹੈਗਾ ਕਿ 124 ਥਾਣਿਆਂ ਦੇ ਵਿੱਚ ਉਹ ਜਿਹੜੇ ਹੈਗਾ ਨਸ਼ਾ ਵਿਕ ਰਿਹਾ, ਤਾਂ ਫਿਰ ਟਰਮੀਨੇਟਰੀ ਸਸਪੈਂਡ ਕਿਉਂ ਨਹੀਂ ਕੀਤਾ ਉਹਨਾਂ ਨੂੰ? ਫਿਰ ਕਿਤੇ ਨਾ ਕਿਤੇ ਆ ਕੇ ਤਾਂ ਕਮੀ ਪੇਸ਼ੀ ਹੈਗੀ ਹੈ ਨਾ ਇਸ ਚੀਜ਼ ਦੀ, ਅਸੀਂ ਇਸ ਚੀਜ਼ ਦੀ ਸਮਝਦੇ ਹਾਂ। ਹੁਕਮਰਾਨ ਦੀ ਕਮੀ ਹੈ, ਜਿਹੜੇ ਉੱਪਰ ਆਫੀਸਰ ਲਾਏ ਹੈਗੇ ਨੇ ਮਿਨਿਸਟਰ ਦੇ ਬਾਰੇ, ਸਿਆਸਤ ਦੇ ਬਾਰੇ, ਉਹਦੇ ਬਾਰੇ ਮੈਂ ਗੱਲ ਨਹੀਂ ਕਰਾਂਗਾ ਕਿ ਕੋਈ ਸਿਆਸਤਦਾਨ ਜਾ ਕੇ ਉੱਥੇ ਖੜ ਕੇ ਵੇਚਦਾ ਹੈਗਾ ਕਿ ਜੀ ਆ ਵੇਚ ਰਿਹਾ। ਸਿਮਰਨ ਸਾਹਿਬ, ਸਿਮਰਨ ਸਾਹਿਬ, ਪੁਲਿਸ ਪ੍ਰਸ਼ਾਸਨ ਤੋਂ ਅੱਗੇ ਪੁਲਿਸ ਪ੍ਰਸ਼ਾਸਨ ਦਾ ਸਿਆਸੀਕਰਨ ਹੋ ਚੁੱਕਿਆ, ਇਹ ਵੀ ਤੁਸੀਂ ਇਲਜ਼ਾਮ ਲਾਉਂਦੇ ਰਹੇ ਹੋ ਸਿਮਰਨ ਸਾਹਿਬ। ਸਵਾਲ ਇਹ ਹੈਗਾ ਕਿ ਕੀ ਸਿਆਸੀ ਪੁਸ਼ਤ ਪਨਾਈ ਕਰਕੇ ਨਸ਼ੇ 'ਤੇ ਲਗਾਮ ਨਹੀਂ ਕੱਸੀ ਜਾ ਸਕਦੀ? ਬਿਲਕੁਲ ਜੀ, 100% ਮੈਂ ਇਹ ਗੱਲ ਨੂੰ ਐਗਰੀ ਕਰਦੀ ਹਾਂ ਵੀ ਹਾਂਜੀ ਉਹਨਾਂ ਦੀ ਹੈਗੀ, ਕਿਉਂਕਿ ਮੈਨੂੰ ਖੁਦ, ਮੈਂ SSP DSP ਨਾਲ ਜਦੋਂ ਮੇਰੀ ਕਿਸੇ ਨਾਲ ਵੀ ਗੱਲ ਹੁੰਦੀ ਹੈ ਉਹ ਖੁਦ ਆਪਣੇ ਮੂੰਹੋਂ ਇਹ ਚੀਜ਼ ਐਗਰੀ ਕਰਦੇ ਨੇ। ਬੇਸ਼ੱਕ ਉਹ ਪਬਲਿਕਲੀ ਸਾਹਮਣੇ ਨਹੀਂ ਆਉਂਦੇ, ਲੇਕਿਨ ਉਹ ਸਾਰੇ ਇਹ ਲੋਕ ਗੱਲ ਮੰਨਦੇ ਨੇ ਕਿ ਅਸੀਂ ਅਗਰ ਕਿਸੇ ਨੂੰ ਫੜ ਕੇ ਲਿਆਈਦਾ ਨਸ਼ਾ ਤਸਕਰਾਂ ਨੂੰ ਤਾਂ ਸਾਨੂੰ ਉੱਤੋਂ ਫੋਨ ਆ ਜਾਂਦੇ ਨੇ, ਬਾਈ ਘੰਟੇ ਬਾਅਦ ਇਹਨੂੰ ਛੱਡ ਦੇ, ਘੰਟੇ ਬਾਅਦ ਇਹਨੂੰ ਛੱਡ ਦੇ। ਉਹ ਕਹਿੰਦੇ ਅਸੀਂ ਬਾਹਾਂ ਭਨਾ ਕੇ ਇਹਨੂੰ ਭੱਜ ਕੇ ਜਿਹੜੇ ਫੜ ਕੇ ਲੈ ਕੇ ਆਉਂਦੇ ਹਾਂ, ਸਾਡੇ ਫੜਨ ਦਾ ਕੀ ਫਾਇਦਾ? ਅਸੀਂ ਕੀ ਕਰੀਏ ਜਦੋਂ ਉੱਤੋਂ ਫੋਨ ਆ ਜਾਂਦੇ ਸਾਨੂੰ? ਸਰ, ਇੱਕ ਜਵਾਬ ਲੈ ਲੈਣਾ ਤਾਂ ਉਹ ਕੀ ਕਰਨਗੇ ਜਦੋਂ ਉਹਨਾਂ ਦੇ ਹੱਥ ਬੰਨੇ ਹੋਏ ਆ? ਤਾਂ ਪੁਲਿਸ ਪ੍ਰਸ਼ਾਸਨ ਵੀ ਕੀ ਕਰੂਗਾ? ਮੈਂ ਇੱਥੇ ਇਹ ਵੀ ਗੱਲ ਕਹਿਣਾ ਚਾਹੁੰਦੀ ਹਾਂ, ਆਪਾਂ ਦੋਸ਼ ਸਾਰਾ ਪੁਲਿਸ 'ਤੇ ਮਾਰ ਦਿੰਦੇ ਹਾਂ, ਪਰ ਕਿਤੇ ਨਾ ਕਿਤੇ ਜੇ ਕਹਿੰਦੇ ਨਾ ਵੀ 100% ਸਿਆਸੀ ਇਹਦੇ ਵਿੱਚ ਸਿਆਸਤ ਹੁੰਦੀ ਆ, ਜਿਹੜੇ ਆਪਣੇ ਰਾਜਨੀਤਿਕ ਲੋਕ ਨੇ ਉਹ ਸ਼ਾਮਿਲ ਨੇ ਇਸ ਵਿੱਚ, ਸਾਰੀ ਜਿਹੜੇ ਹੈਗੇ ਨੇ ਨਸ਼ਾ ਵਿਕਦਾ ਹੀ ਤਾਂ ਆਇਆ ਜੀ, ਜੇ ਅਗਰ ਉਹ ਚਾਹੁਣ ਤਾਂ ਕੀ ਨਹੀਂ ਕਰ ਸਕਦੇ? ਜੇ ਉਹ ਚਾਹੁਣ ਉਹ ਕੀ ਨਹੀਂ ਕਰ ਸਕਦੇ? ਜੇ ਅੱਜ ਇੱਕ ਮਿੰਟ 'ਚ ਆਰਡਰ ਦੇਣ ਕੈਪਟਨ ਅਮਰਿੰਦਰ ਸਾਹਿਬ, ਤਾਂ ਕਿਉਂ ਕੀ ਨਹੀਂ ਹੋ ਸਕਦਾ? ਸਭ ਕੁਝ ਹੋ ਸਕਦਾ, ਪਰ ਜੇ ਉਹਨਾਂ ਦੀ ਮਨਸ਼ਾ ਹੋਵੇ ਤਾਂ ਡਿਊਟੀ ਲਾਵੇ ਇਸ ਚੀਜ਼ ਦੇ ਉੱਤੇ, ਨਾਲ ਮੇਰੇ DSP ਬਿਠਾਵੇ, ਪੂਰੀ ਟੀਮ ਬਿਠਾਵੇ, ਮੈਂ ਜਾ ਕੇ ਪਿੰਡ ਦੇ ਨੌਜਵਾਨ ਦਿਖਾ ਦੇਣਾ ਜਿਨ੍ਹਾਂ ਨੇ ਜਾ ਕੇ ਪੁਲਿਸ ਨੂੰ ਫੜਾਏ ਨੇ ਬੰਦੇ। ਇੱਕ ਸੈਕਿੰਡ ਸੀ ਮੈਂ, ਉਸ ਤੋਂ ਬਾਅਦ ਪੁਲਿਸ ਨੇ ਉਹਨਾਂ ਨੂੰ ਛੱਡਤਾ। ਕਿਆ ਸਿਆਸਤ ਨਾਲ ਦਾ ਚੀਫ ਮਿਨਿਸਟਰ ਦਾ ਫੋਨ ਸੀ? ਰਿਪੋਰਟਡ ਮੈਟਰਸ, ਇਹ ਤਾਂ ਬਿਲਕੁਲ ਸ਼ਰੇਆਮ ਇਸ ਚੀਜ਼ ਨੂੰ ਹੁੰਦਾ ਵੇ ਕਿ ਕਿਤੇ ਜੇ SSP ਨੇ ਕਿਹਾ ਤੇ ਕਿਆ ਚੀਫ ਮਿਨਿਸਟਰ ਕੋਲ ਪੁੱਛ ਕੇ ਗਿਆ ਨੇ? ਆ ਤਾਂ ਪ੍ਰੂਫ ਹੈ ਇਸ ਗੱਲ ਦਾ, ਦੱਸ ਦੇਣ ਫੋਨ ਕਿਉਂ ਆ ਜਾਂਦੇ MLA ਫੋਨ ਕਿਉਂ ਕਰਦੇ? ਨਹੀਂ ਨਹੀਂ ਨਹੀਂ, ਜੇਕਰ ਫਿਰ ਉਹ ਤੁਹਾਡੇ MLA ਹੋਣਗੇ, ਫਿਰ ਮੈਂ ਤੇ ਇਹ ਕਹਿ ਸਕਦਾ ਵੀ ਜੇ ਤੁਹਾਡੇ ਤੇ ਇਲਜ਼ਾਮ ਲੱਗੇ ਨੇ ਤੁਹਾਡੇ ਸਿਆਸਤਦਾਨ ਹੋਣਗੇ। ਜੇ ਤੁਸੀਂ ਸਾਰੇ ਸਿਆਸਤਦਾਨਾਂ ਦੇ ਉੱਤੇ ਵਜੀ ਗੱਲ ਕਰੋਗੇ ਇਸ ਪਲੇਟਫਾਰਮ ਦੇ ਉੱਤੇ ਬਹਿ ਕੇ, ਸਾਰੇ ਸਿਆਸਤਦਾਨਾਂ ਨੂੰ ਜਿੱਦਾਂ ਮਿੱਤਲ ਸਾਹਿਬ ਨੇ ਗੱਲ ਕੀ, ਸਾਰੇ ਸਿਆਸਤ ਦਾ ਕੁਝ ਹਿੱਸਾ ਦਖਲਦਾਰੀ ਕਰਦਾ? ਮੈਂ ਸਰ, ਮੇਰੀ ਪੂਰੀ ਗੱਲ ਦੇਖੋ, ਸਾਰੇ ਪੁਲਿਸ ਵਾਲੇ ਜਿਹੜੇ ਹੈਗੇ ਨੇ ਉਹ ਬੇਈਮਾਨ ਨਹੀਂ ਹੈਗੇ। ਅਗਰ ਕੁਝ ਹੈਗੇ ਨੇ ਤੇ ਉਹਨਾਂ ਤੇ ਇਹ ਵਜੀ ਕਾਰਵਾਈ ਹੈ, ਅਗਰ ਕੁਝ ਸਿਆਸਤਦਾਨ ਹੈਗੇ ਨੇ ਤੇ ਫਿਰ ਕੁਝ ਸਿਆਸਤਦਾਨ ਨੇ ਸਾਹਿਬ ਨੇ ਫਿਰ ਹੁਣ ਤੱਕ ਕਾਰਵਾਈ ਕਿਉਂ ਨਹੀਂ ਕੀਤੀ? ਉਹ ਤੇ ਕੌਣ ਬਾਲੀ ਸਾਹਿਬ, ਬਾਲੀ ਸਾਹਿਬ ਗੱਲ ਮੈਂ ਕਹਿ ਰਹੀ ਹਾਂ ਵੀ MLA ਵਿੱਚ ਬਾਲੀ ਸਾਹਿਬ, ਕਲੈਰੀਫਾਈ ਕਰ ਦੇਣਾ ਬਾਲੀ ਸਾਹਿਬ, ਥੋੜਾ ਕਲੈਰੀਫਾਈ ਕਰ ਦੇ, ਕਾਰਵਾਈ ਕਿਉਂ ਨਹੀਂ? ਸਾਰੇ ਪੁਲਿਸ ਵਾਲੇ ਬੇਈਮਾਨ ਨਹੀਂ ਹੈਗੇ, ਸਾਰੇ ਸਿਆਸਤਦਾਨ ਵੀ ਬੇਈਮਾਨ ਨਹੀਂ ਹੈ ਜੀ, ਇਹ ਕਹਿ ਸਕਦੇ ਹੋ? ਹਾਂ ਹਾਂ ਬਿਲਕੁਲ ਨਹੀਂ, KPG ਇੱਕ ਮਿੰਟ ਗੱਲ ਸੁਣੋ ਮੇਰੀ, ਆਨਲਾਈਨ ਤੇ DGP ਦਾ ਬਿਆਨ ਪਿਆ, ਦਿਨਕਰ ਗੁਪਤਾ ਜੀ ਦਾ ਬਿਆਨ ਪਿਆ ਵੀ 124 ਥਾਣਿਆਂ ਦੇ ਵਿੱਚ ਚਿੱਟਾ ਵੇਖਦਾ, ਫਿਰ ਕਿਉਂ ਹੁਣ ਤੱਕ ਕਾਰਵਾਈ ਨਹੀਂ ਕੀਤੀ ਕਿਸੇ ਸਰਕਾਰ ਨੇ? DGP ਨੇ ਬਿਆਨ ਦੇਣਾ ਹੈ, ਸਿਆਸਤਦਾਨ ਦੀ ਗੱਲ ਨਾ ਕਰੋ, ਕਿਉਂ ਉਹਨੂੰ ਉਹਨੇ ਹੱਥ ਕਿਹਨੇ ਬੰਨੇ ਹੋਏ? ਨਹੀਂ ਨਹੀਂ, DGP ਦੇ ਹੱਥ ਕਿਹਨੇ ਬੰਨੇ? DGP ਕੋਲ ਪਾਵਰ ਹੈ ਵੀ ਹਾਂ ਉਹ ਫੜ ਸਕਦਾ। ਮੇਰੇ ਛੋਟੇ ਭੈਣ ਜੀ, ਮੈਂ ਤੁਹਾਨੂੰ ਵਾਰ-ਵਾਰ ਹੀ ਗੱਲ ਕਵਾਂਗਾ, ਮੈਂ ਇੱਕ ਗੱਲ ਕਹਾਂਗਾ ਕਿ ਚੀਫ ਮਿਨਿਸਟਰ ਦੀ ਇਹੋ ਜਿਹੀ ਸੋਚ ਨਹੀਂ ਹੁੰਦੀ ਕਿ ਚੀਫ ਮਿਨਿਸਟਰ ਇਹ ਕਹਦੇ ਕਿ
देखो डीजीपी या जिहड़ा भी कोई पुलिस दा ऑफिसर है कहिंदा कि जी एमएलए दा या किसी लीडर दा फोन आंदा है छड़ाण दे वास्ते ਤਾਂ ਕਿਉਂ ਨਹੀਂ ਪੰਜਾਬ ਸਰਕਾਰ ਇਸ ਗੱਲ ਨੂੰ ਸਪਸ਼ਟ ਕਰਦੀ ਕਿ ਜਿਹੜਾ ਵੀ ਫੋਨ ਕਰਦਾ ਉਹਦਾ ਨਾਮ ਜਨਤਕ ਕੀਤਾ ਜਾਵੇ ਉਹਦੇ ਤੇ ਕਾਰਵਾਈ ਕੀਤੀ ਜਾਵੇ ਬਹੁਤ ਆਉਂਦੇ ਆ ਸਰ ਬਹੁਤ ਆਉਂਦੇ ਆ ਪਬਲਿਕਲੀ ਜਾ ਕੇ ਸੁਣੋ ਗੱਲਾਂ ਬਹੁਤ ਆਉਂਦੇ ਆ ਬਹੁਤ ਮੈਂ ਪਬਲਿਕ ਬਹੁਤ ਰਹਿੰਦੇ ਬਸ ਤੇ ਆਉਂਦੇ ਆ ਨਾ ਸਾਨੂੰ ਪਤਾ ਗਰਗ ਸਰ ਜਿਹੜਾ ਸਵਾਲ ਇਹ ਆਇਆ ਹੈ ਕਿ ਸਿਆਸਤਦਾਨ ਫੋਨ ਕਰ ਦਿਆ ਗਿਆ ਪੁਲਿਸ ਵਾਲਿਆਂ ਨੂੰ ਇਸ ਸਵਾਲ ਦਾ ਜਵਾਬ ਕੋਈ ਹੈਗਾ ਦੇਖੋ ਇਹ ਜਵਾਬ ਮੋਟੀ ਗੱਲ ਇਹ ਹੈ ਸਭ ਨੂੰ ਪਤਾ ਵੀ ਕਿਵੇਂ ਫੋਨ ਹੁੰਦੇ ਨੇ ਆਹ ਤੁਸੀਂ ਦੇਖੋ ਜੇ ਨਹੀਂ ਮੰਨਿਆ ਜਾਂਦਾ ਕਹੇ ਨੂੰ ਕੋਈ ਸਿਆਸਤਦਾਨ ਆਪ ਖੜ ਕੇ ਕਿਉਂ ਵੇਚੇਗਾ ਇਹ ਤਾਂ ਗੱਲ ਹੀ ਇਹੀ ਜੀ ਹੈ ਵੀ ਸਿਆਸਤਦਾਨ ਉਹਨੇ ਵੇਚਣ ਦੀ ਕੀ ਲੋੜ ਹੈ ਉਹਨੇ ਆਪਣੇ ਏਜੰਟਾਂ ਰਾਹੀਂ ਕੰਮ ਕਰਨਾ ਉਹ ਆਪ ਨਹੀਂ ਕਰੇਗਾ ਇੱਦਾਂ ਸਵਾਲ ਇਹ ਹੈ ਕਿ ਪੋਲਿਊਸ਼ਨ ਕੰਟਰੋਲ ਮੈਂ ਇੱਕ ਐਗਜ਼ਾਮਪਲ ਦਿੰਦਾ ਪੋਲਿਊਸ਼ਨ ਕੰਟਰੋਲ ਬੋਰਡ ਦੇ ਵਿੱਚ ਸਾਰਾ ਪਾਣੀ ਖਰਾਬ ਹੋ ਗਿਆ ਬਿਆਸ ਦੇ ਇਹ ਹੋ ਗਿਆ ਜਦ ਜੁਰਮਾਨਾ ਹੋਇਆ ਨਾਲ ਦੀ ਨਾਲ ਅਫਸਰ ਨੂੰ ਬਦਲਤਾ ਇਹ ਅਫਸਰ ਗਾਜਰ ਮੂਲੀ ਦੀ ਤਰ੍ਹਾਂ ਹੁੰਦੇ ਨੇ ਜਦ ਮਰਜ਼ੀ ਉਹਨੂੰ ਸਿਆਸਤਦਾਨ ਕੱਟ ਸਕਦਾ ਹੈ ਜਦ ਮਰਜ਼ੀ ਹਾਲਾਂਕਿ ਪਹਿਲਾਂ ਗਵਰਨਮੈਂਟ ਆਫ ਇੰਡੀਆ ਦੇ ਅਫਸਰਾਂ ਨੂੰ ਕੁਛ ਨਹੀਂ ਹੋਣੇ ਸ਼ੋਕਾਜ਼ ਨੋਟਿਸ ਵੀ ਇਹ ਦੇ ਸਕਦੇ ਨੇ ਠੀਕ ਹੈ ਪਨਿਸ਼ਮੈਂਟ ਵੱਡੀ ਨਹੀਂ ਦੇ ਸਕਦੇ ਸੋ ਉਹ ਜਿਹੜੇ ਅਫਸਰ ਨੇ ਉਹਨਾਂ ਦਾ ਵੀ ਆਪਦਾ ਇੱਕ ਇੰਟਰਸਟ ਹੁੰਦਾ ਵੀ ਮੈਨੂੰ ਉਹਦਾ ਵੀ ਮਿਲਿਆ ਰਹੇ ਮਾੜੀ ਮੋਟੀ ਮੇਰੀ ਸਿੱਖੀ ਸੇਵਕ ਵੀ ਰਹੇ ਅਤੇ ਦੂਜੇ ਹੋਰ ਤਰ੍ਹਾਂ ਸਾਰਾ ਕੁਛ ਹੀ ਆਪਾਂ ਨੂੰ ਪਤਾ ਜੋ ਕਰਦੇ ਨੇ ਸਵਾਲ ਇਹ ਹੈ ਵੀ ਇਹਦੇ ਵਿੱਚ ਨਾ ਤਾਂ ਸਾਰੇ ਸਿਆਸਤਦਾਨ ਮਾੜੇ ਨਾ ਸਾਰੇ ਅਫਸਰ ਮਾੜੇ ਨਾ ਸਾਰੇ ਚੰਗੇ ਨੇ ਨਾ ਹੀ ਸਾਰੇ ਚੰਗੇ ਨੇ ਇਹ ਕਹਿਣ ਦੀ ਗੱਲ ਹੈ ਇਹਦੇ ਉੱਤੇ ਤੁਸੀਂ ਕਦੇ ਕੈਪਟਨ ਸਾਹਿਬ ਨੂੰ ਕਹਿ ਦਿਓ ਕੱਲ੍ਹ ਨੂੰ ਤੁਸੀਂ ਬਾਦਲ ਸਾਹਿਬ ਹੋਣ ਸੁਖੀਰ ਬਾਦਲ ਜੀ ਉਹਨਾਂ ਨੂੰ ਕਹਿ ਦਿਓ ਪਰਸਨ ਕੋਈ ਬੀਜੇਪੀ ਦੇ ਨਤੋਂ ਇਹ ਸਿਆਸਤ ਦੇ ਵਿੱਚ ਪੋਲੀਟੀਕਲ ਫੈਸਲੇ ਲਏ ਜਾਂਦੇ ਹੁੰਦੇ ਨੇ ਪੋਲੀਟੀਕਲ ਫੈਸਲੇ ਜਦ ਕਨਵੇ ਹੋ ਜਾਂਦਾ ਹੈ ਵੀ ਇਹ ਗੱਲ ਨਹੀਂ ਹੋਣੀ ਉਹ ਨਹੀਂ ਹੁੰਦੀ ਇਹ ਮੈਨੂੰ ਮੈਂ ਇੱਕ ਐਗਜ਼ਾਮਪਲ ਦਿੰਦਾ ਇਸ ਦੀ ਕਿਉਂ ਮੈਨੂੰ ਰਜਿਸਟਰ ਲਾਇਆ ਗਿਆ ਯੂਨੀਵਰਸਿਟੀ ਦਾ ਮੈਨੂੰ ਇਹ ਕਿਹਾ ਗਿਆ ਵੀ ਪੇਪਰ ਲੀਕ ਨਹੀਂ ਹੋਣ ਦੇਣਾ ਮੈਂ ਕਿਹਾ ਜੀ ਫਿਰ ਦਖਲ ਅੰਦਾਜ਼ੀ ਨਹੀਂ ਚਾਹੀਦੀ ਕਹਿੰਦੇ ਨਹੀਂ ਹੋਏਗੀ ਇਹ ਫੈਕਟ ਹੈ ਵੀ ਪੇਪਰ ਲੀਕ ਨਹੀਂ ਹੋਇਆ ਜਦ ਉਹਨਾਂ ਨੇ ਕਹਿੰਦਾ ਇਹ ਨਾ ਫੈਸਲਾ ਸਿਆਸਤ ਦਾ ਸੀ ਮੇਰਾ ਨਹੀਂ ਸੀ ਸਿਆਸਤ ਨੇ ਕਿਹਾ ਵੀ ਦਖਲ ਅੰਦਾਜ਼ੀ ਨਹੀਂ ਦਖਲ ਅੰਦਾਜ਼ੀ ਕਰੀ ਨਹੀਂ ਕਰੀ ਦਖਲ ਅੰਦਾਜ਼ੀ ਸਿਆਸਤ ਸਮਾਜ ਨੂੰ ਕਿਉਂ ਅਪੀਲ ਕਰਦਾ ਵਾਰ ਵਾਰ ਸਿਆਸਤ ਜੇ ਸਿਆਸਤ ਫੈਸਲਾ ਕਰਨ ਦੀ ਵਿਆਹ ਗੱਲ ਨਹੀਂ ਹੋਣੀ ਉਹ ਗੱਲ ਨਹੀਂ ਹੋਏਗੀ ਨਹੀਂ ਜੇ ਸਿਆਸਤ ਜੇ ਸਿਆਸਤ ਫੈਸਲਾ ਹੀ ਕਰ ਲਵੇ ਸਮਾਜ ਨੂੰ ਅਪੀਲ ਕਰਨ ਦੀ ਲੋੜ ਹੈਗੀ ਹੈ ਫਿਰ ਵੀ ਕਿ ਨਹੀਂ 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 ਅਪੀਲ ਦੀ ਤਾਂ ਫਿਰ ਵੀ ਲੋੜ ਹੈ ਅਪੀਲ ਤਾਂ ਫਿਰ ਵੀ ਲੋੜ ਚਲੋ ਠੀਕ ਹੈ ਕੋਈ ਇੱਕ ਹੋਰ ਛੋਟਾ ਬ੍ਰੇਕ ਲੈਣਾ ਬ੍ਰੇਕ ਤੋਂ ਬਾਅਦ ਆਖਰੀ ਹਿੱਸੇ ਵਿੱਚ ਹੋਵਾਂਗੇ ਨਸ਼ਾ ਨੈਕਸਸ ਤੇ ਨੀਤ ਬੈਠਕਾਂ ਬਹੁਤ ਹੋ ਚੁੱਕੀਆਂ ਹੱਲ ਕਦੋਂ ਨਿਕਲੇਗਾ ਸਵਾਲ ਬੜਾ ਮਹੱਤਵਪੂਰਨ ਹੈਗਾ ਹੱਲ ਪੂਰਾ ਤਾਂ ਨਹੀਂ ਨਿਕਲ ਸਕਦਾ ਪਰ ਕੁਝ ਹੱਲ ਤੱਕ ਕੁਝ ਹੱਦ ਤੱਕ ਨਿਕਲ ਸਕਦਾ ਹੈਗਾ ਉਸ ਲਈ ਵਿਲ ਪਾਵਰ ਚਾਹੀਦੀ ਮੈਂ ਵਾਰ ਵਾਰ ਗੱਲ ਬਿਲ ਦੀ ਕਰ ਰਿਹਾ ਹੈਗਾ ਜੇ ਅਸੀਂ ਨਸ਼ਾ ਵਿਰੋਧੀ ਦਿਹਾੜਾ ਮਨਾ ਰਹੇ ਹੈਗੇ ਹਾਂ ਜਾਗਰੂਕਤਾ ਫੈਲਾ ਰਹੇ ਹਾਂ ਸੈਮੀਨਾਰ ਕਰ ਰਹੇ ਹੈਗੇ ਹਾਂ ਬੈਠਕਾਂ ਸਿਰਫ ਦਿਖਾਵੇ ਲਈ ਤਾਂ ਨਹੀਂ ਹੈਗੀ ਸਵਾਲ ਇਹ ਵੀ ਬੜਾ ਮਹੱਤਵਪੂਰਨ ਬ੍ਰੇਕ ਤੋਂ ਵਾਪਸ ਆ ਰਹੇ ਸਵਾਲ ਇੱਕੋ ਪੁੱਛ ਰਹੇ ਹਾਂ ਅਸੀਂ ਪੰਜਾਬ ਅਤੇ ਗੁਆਂਢੀ ਸੂਬਿਆਂ ਵਿੱਚ ਨਸ਼ੇ ਦਾ ਨੈਕਸਸ ਤੋੜਨ ਵਿੱਚ ਸਭ ਤੋਂ ਵੱਡਾ ਟੀਕਾ ਕੀ ਹੈ ਮਿੱਤਲ ਸਾਹਿਬ ਇੱਕ ਸਵਾਲ ਦਾ ਜਵਾਬ ਤੁਸੀਂ ਮੈਨੂੰ ਦੇ ਦਿਓ ਸਿਆਸਤ ਤਾਂ ਹੁੰਦੀ ਰਹਿੰਦੀ ਹੈ ਇਲਜ਼ਾਮ ਤਰਾਸ਼ੀਆਂ ਹੁੰਦੀ ਰਹਿਣਗੀਆਂ ਇਹ ਜ਼ਰੂਰੀ ਵੀ ਹੈਗਾ ਤੁਹਾਡੀ ਆਪਣੀ ਪਾਰਟੀ ਲਾਈਨ ਹੋਊਗੀ ਇਹਨਾਂ ਦੀ ਆਪਣੀ ਪਾਰਟੀ ਲਾਈਨ ਹੈ ਸਵਾਲ ਹੈਗਾ ਮਿੱਤਲ ਸਾਹਿਬ ਕੋਈ ਹੱਲ ਹੈਗਾ ਦੇਖੋ ਹੱਲ ਤਾਂ ਬੜੇ ਲੰਬੇ ਸਮੇਂ ਤੋਂ ਸਰਕਾਰਾਂ ਸਾਡੇ ਹਿੰਦੁਸਤਾਨ ਦੀਆਂ ਨਹੀਂ ਪੰਜਾਬ ਦੀਆਂ ਨਹੀਂ ਵੱਖ ਵੱਖ ਦੇਸ਼ਾਂ ਦੀਆਂ ਇਸ ਦਾ ਹੱਲ ਵਾਸਤੇ ਲੱਗੀਆਂ ਨਹੀਂ ਉਸ ਦੇ ਵਿੱਚ ਦੇਖੋ ਦੁਨੀਆ ਦੇ ਵਿੱਚ ਹੱਲ ਹਰ ਚੀਜ਼ ਦਾ ਗਰਗ ਸਾਹਿਬ ਨੇ ਵੀ ਪਹਿਲੇ ਜ਼ਿਕਰ ਕੀਤਾ ਮੈਂ ਉਹਦੇ ਨਾਲ ਬਿਲਕੁਲ ਸਹਿਮਤ ਹੈ ਹੱਲ ਹਰ ਚੀਜ਼ ਦਾ ਲੇਕਿਨ ਦੁਨੀਆ ਦੇ ਵਿੱਚ ਸਮਾਜ ਦੇ ਵਿੱਚ ਹਰ ਤਰ੍ਹਾਂ ਦੇ ਬੰਦੇ ਵੀ ਹੈ ਕੁਝ ਹੱਲ ਕਰਨਾ ਚਾਹੁੰਦੇ ਆ ਕੁਝ ਲੋਕਾਂ ਦੇ ਵੈਸਟਡ ਇੰਟਰਸਟ ਹੈ ਉਹ ਹੱਲ ਨਹੀਂ ਕਰਨਾ ਚਾਹੁੰਦੇ ਔਰ ਉਹ ਲੋਕਾਂ ਦਾ ਜਿਹੜਾ ਵਾਰ ਵਾਰ ਲੋਕਾਂ ਦੇ ਵਿੱਚ ਚੀਜ਼ਾਂ ਵੀ ਆਉਂਦੀਆਂ ਹੋ ਜਿਵੇਂ ਪਿਛਲੇ ਦਿਨਾਂ 'ਚ ਪਿੰਡਾਂ ਦੇ ਵਿੱਚ ਜਿਹੜੇ ਲੋਕ ਬੈਠੇ ਨੌਜਵਾਨ ਵੀ ਬੈਠੇ ਆ ਉਹ ਵੀ ਚਾਹੁੰਦੇ ਕਿ ਇਹ ਸਾਰੀਆਂ ਚੀਜ਼ਾਂ ਬੰਦ ਹੋਣੀਆਂ ਚਾਹੀਦੀਆਂ ਨੌਜਵਾਨਾਂ ਨੇ ਸਭਾ ਵੀ ਬਣਾਈਆਂ ਕਮੇਟੀਆਂ ਵੀ ਬਣਾਈਆਂ ਚੌਕੀਦਾਰੀ ਕਮੇਟੀਆਂ ਵੀ ਬਣਾਈਆਂ ਰਾਤ ਨੂੰ ਚੌਕੀਦਾਰ ਵੀ ਔਰ ਜਿੱਥੇ ਉਹਨਾਂ ਨੂੰ ਬੰਦਾ ਮਿਲਦਾ ਪੁਲਿਸ ਨੂੰ ਫੜਾਉਂਦੇ ਵੀ ਹੈ ਲੇਕਿਨ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਕਮਜ਼ੋਰੀ ਹੈ ਉਹ ਕਿਆ ਕਮਜ਼ੋਰੀ ਹੈ ਇਹ ਤਾਂ ਸਰਕਾਰ ਦੇਖ ਸਕਦੀ ਹੈ ਸਰਕਾਰ ਨੂੰ ਉਹਦੇ ਬਾਰੇ 'ਚ ਧਿਆਨ ਕਰਨਾ ਚਾਹੀਦਾ ਲੇਕਿਨ ਜਦੋਂ ਤੱਕ ਅਸੀਂ ਉਹ ਕਮਜ਼ੋਰੀਆਂ ਨੂੰ ਮਿਲ ਕੇ ਦਬਾਵਾਂਗੇ ਨਹੀਂ ਖਤਮ ਨਹੀਂ ਕਰਾਂਗੇ ਔਰ ਉਹਦੇ ਵਿੱਚ ਮੈਂ ਸਮਝਦਾ ਰਾਜਨੀਤੀ ਤੋਂ ਉੱਪਰ ਹਟ ਕੇ ਸਾਰੀਆਂ ਪਾਰਟੀਆਂ ਸਾਰੀਆਂ ਸਰਕਾਰਾਂ ਨੂੰ ਮਿਲ ਕੇ ਇਹ ਕੰਮ ਕਰਨਾ ਚਾਹੀਦਾ ਕਿਉਂਕਿ ਇਹ ਨਸ਼ਾ ਆਉਣ ਵਾਲੀ ਸਾਡੀ ਜਿਹੜੀ ਪੀੜ੍ਹੀ ਹੈ ਉਹਦੇ ਵਾਸਤੇ ਖਤਮ ਨਸਲ ਤਬਾਹ ਕਰ ਦੇਗਾ ਨਸਲ ਤਬਾਹ ਬਾਲੀ ਸਾਹਿਬ ਅਸੀਂ ਸਾਰਾ ਕੋਈ ਪ੍ਰਸ਼ਾਸਨ 'ਤੇ ਕਿਉਂ ਪਾ ਰਹੇ ਹਾਂ ਪ੍ਰਸ਼ਾਸਨ 'ਤੇ ਸਾਰਾ ਕੋਈ ਪ੍ਰਸ਼ਾਸਨ 'ਤੇ ਕਿਉਂ ਪਾ ਰਹੇ ਹਾਂ ਅਸੀਂ ਫਿਰ ਪ੍ਰਸ਼ਾਸਨ ਹੀ ਹੁੰਦਾ ਜੀ ਸੱਤਾ ਚਲਾਉਣ ਵਾਲਾ ਹੋਰ ਕੌਣ ਹੁੰਦਾ ਸਿਆਸਤਦਾਨ ਜਿਹੜੇ ਹੈਗੇ ਨੇ ਉਹ ਜਾ ਕੇ ਆਪਦੇ ਸੱਤਾ ਦਾ ਪ੍ਰਸ਼ਾਸਨ ਨਹੀਂ ਚਲਾਉਣਾ ਨਾ ਜੀ ਸਿਵਲ ਪ੍ਰਸ਼ਾਸਨ ਹੋਵੇ ਤਾਂ ਜੇ ਪੁਲਿਸ ਪ੍ਰਸ਼ਾਸਨ ਹੋਵੇ ਨਹੀਂ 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 ਮੈਂ ਤੁਹਾਡੀ ਬਾਲੀ ਸਾਹਿਬ ਇੱਕ ਸੈਕਿੰਡ ਤੁਹਾਡੀ ਗੱਲ ਦੇਖੋ ਕਾਨੂੰਨ ਨੂੰ ਕੋਈ ਵੀ ਵਿਅਕਤੀ ਹੱਥ 'ਚ ਨਹੀਂ ਲੈ ਸਕਦਾ ਕਾਨੂੰਨ ਦਾ ਮਦਦਗਾਰ ਹੋ ਸਕਦਾ ਇਸ ਕਰਕੇ ਪ੍ਰਸ਼ਾਸਨ ਦੀ ਲੋੜ ਹੈ ਪ੍ਰਸ਼ਾਸਨ ਦੀ ਲੋੜ ਹੈ ਪ੍ਰਸ਼ਾਸਨ ਹੀ ਕੰਮ ਕਰਦਾ ਹੈਗਾ ਅਗਰ ਕਿਤੇ ਕੋਈ ਚੋਰੀਆਂ ਹੁੰਦੀਆਂ ਨੇ ਅਗਰ ਕੋਈ ਡਕੈਤੀਆਂ ਹੁੰਦੀਆਂ ਨੇ ਕਿਤੇ ਅਗਰ ਕੋਈ ਮਰਡਰ ਹੁੰਦੇ ਨੇ ਅਗਰ ਕੋਈ ਨਿਊਸੈਂਸ ਕ੍ਰੈਟ ਹੁੰਦੀ ਹੈ ਜਿਹੜੇ
ਪੁਲਿਸ ਦੀ ਨਫਰੀ ਸਾਡੇ ਕੋਲ ਘੱਟ ਹੈ, ਡਾਕਟਰ ਦੀ ਨਫਰੀ ਸਾਡੇ ਕੋਲ ਘੱਟ ਹੈ, ਟੀਚਰ ਦੀ ਨੌਕਰੀ ਸਾਡੇ ਕੋਲ ਜਿਹੜੀ ਹੈ ਉਹ ਪਈ ਨੇ, ਅਸੀਂ ਨਹੀਂ ਦੇ ਪਾ ਰਹੇ, ਜੇ ਅਸੀਂ ਨਹੀਂ ਦੇ ਰਹੇ ਤਾਂ ਫਿਰ ਸਾਨੂੰ ਆਪ ਭੁਗਤਣਾ ਪੈਣਾ। ਇਹਦਾ ਮਤਲਬ ਜਿਹੜੇ ਉਹ ਵਿਹਲੇ ਬੈਠੇ ਹੋਣਗੇ ਫਿਰ ਨਸ਼ੇ ਵੱਲ ਜਾਣਗੇ, ਕੁਛ ਤਾਂ ਕਰਨਗੇ ਸਰ, ਕੁਛ ਤਾਂ ਕਰਨਗੇ ਸਰ। ਮੈਂ ਤਾਂ ਤੁਹਾਨੂੰ ਬਾਰ ਬਾਰ ਇਹ ਬੇਨਤੀ ਕਰ ਰਿਹਾ, ਕੋਈ ਨਾ ਕੋਈ ਕੋਈ ਆ ਕੇ ਕਹੇਗਾ ਨਸ਼ਾ ਕਰ ਲਓ, ਨਸ਼ਾ ਕਰ ਲੈਣਗੇ ਜੀ ਉਹ, ਕਿਉਂਕਿ ਵਿਹਲਾ ਜਿਹੜਾ ਦਿਮਾਗ ਹੈ ਉਹ ਸ਼ੈਤਾਨ ਦਾ ਤੇ ਉਹ ਸਾਹਮਣੇ ਨਜ਼ਰ ਆਉਂਦਾ ਕਿ ਵਿਹਲੇ ਜੇ ਹੁਣ ਸਾਡੇ ਕੋਲ ਨੌਕਰੀਆਂ ਵੀ ਪਈਆਂ ਨੇ, ਸਾਡੇ ਕੋਲ ਫੰਡਸ ਵੀ ਹੈਗੇ ਨੇ, ਸਾਡੇ ਕੋਲ ਰੈਵਨਿਊ ਵੀ ਆ ਰਿਹਾ, ਰੈਵਨਿਊ ਜਨਰੇਟ ਵੀ ਹੋ ਰਿਹਾ, ਸੈਂਟਰ ਗਵਰਨਮੈਂਟ ਵੀ ਪੈਸਾ ਦੇ ਰਹੀ ਹੈ, ਉਸ ਤੋਂ ਬਾਅਦ ਆਪਾਂ ਨੌਕਰੀਆਂ ਨਹੀਂ ਕਰ ਰਹੇ ਤੇ ਨਸ਼ੇ ਤਾਂ ਫਿਰ ਵਿਕਣਗੇ ਹੀ ਨਾ। ਇਹ ਫਰਸਟ੍ਰੇਸ਼ਨ ਮੈਂ ਕਲੀਅਰ ਕਰੂੰਗਾ ਇਹਦੇ 'ਚ ਕਿ ਜਦੋਂ ਨੌਜਵਾਨ ਪੜ੍ਹ ਲਿਖ ਵੀ ਜਾਂਦਾ ਨੌਕਰੀ ਨਹੀਂ ਮਿਲਦੀ ਤਾਂ ਫਰਸਟ੍ਰੇਸ਼ਨ 'ਚ ਵੀ ਕਈ ਵਾਰੀ ਉਹ ਗਲਤ ਰਸਤੇ ਹੁੰਦੀ ਹੈ। ਸਿਮਰ ਸਾਹਿਬ ਇਸ ਮੁੱਦੇ ਵੱਲ ਅਸੀਂ ਕਿਉਂ ਨਹੀਂ ਕੇਂਦਰਿਤ ਹੋ ਪਾ ਰਹੇ ਕਿ ਸਾਡਾ ਜਿਹੜਾ ਸਿਸਟਮ ਹੈ, ਸਾਡਾ ਤਾਣਾ ਬਾਣਾ ਇੰਨਾ ਕੁ ਵਿਗੜ ਚੁੱਕਿਆ ਹੈਗਾ, ਸਾਡੇ ਕੋਲ ਨੌਕਰੀਆਂ ਹੈ ਨਹੀਂ, ਬੇਰੁਜ਼ਗਾਰੀ ਵੱਧਦੀ ਜਾ ਰਹੀ ਹੈਗੀ ਹੈ, ਨੌਜਵਾਨ ਪੜ੍ਹਿਆ ਲਿਖਿਆ ਬੇਰੁਜ਼ਗਾਰ ਫਿਰਦਾ ਹੈਗਾ, ਉਹ ਭਟਕੇਗਾ ਹੀ ਨਾ ਫਿਰ। ਦੇਖੋ ਜੀ, ਜਦੋਂ ਇੱਕ ਚੀਜ਼ ਹੋਊਗੀ ਨਹੀਂ ਆਪਣੇ, ਅਗਰ ਆਪਾਂ ਕਹੀਏ ਵੀ ਅਗਰ ਇਹ ਚੀਜ਼ ਦੇ ਉੱਤੇ ਰੋਕ ਲੱਗ ਜੇ, ਜਿਵੇਂ ਕਿ ਗਰਗ ਜੀ ਨੇ ਕਿਹਾ ਕਿ ਅਗਰ ਸਿਸਟਮ ਚਾਹੇ ਇਸ ਚੀਜ਼ ਨੂੰ ਰੋਕ ਲਾਉਣਾ, ਤਾਂ ਫਿਰ ਕਿਹਦੀ ਹਿੰਮਤ ਆ ਵੀ ਇੱਥੇ ਆ ਕੇ ਕੋਈ ਚਿੱਟਾ ਵੇਚ ਜੇ ਜਾਂ ਕੋਈ ਵੀ ਡਰੱਗਸ ਵੇਚ ਜੇ ਇੱਥੇ ਆ ਕੇ। ਅਗਰ ਉਹਨੂੰ ਰੋਕ ਹੀ ਲੱਗ ਜੇ, ਇੱਕ ਘਰ 'ਚ ਇੱਕ ਚੀਜ਼ ਹੋਵੇ ਹੀ ਨਾ, ਤਾਂ ਕਿੱਥੋਂ ਕੋਈ ਚੱਕ ਲੂ ਚਾਹੇ ਜਿੰਨਾ ਮਰਜ਼ੀ ਵਿਹਲਾ ਬੈਠਾ ਰਹੇ। ਜੇ ਹੈਗੀਆਂ ਤਾਂ ਉਹ ਚੀਜ਼ਾਂ ਦੀ, ਜੇ ਈਜ਼ੀ ਮਿਲ ਜਾਂਦਾ ਲੋਕਾਂ ਨੂੰ ਤਾਂ ਹੀ ਉਹ ਚੀਜ਼ਾਂ ਵੱਧ ਰਹੀਆਂ ਨੇ ਨਾ। ਜੇ ਉਹਦੇ 'ਤੇ ਕੰਟਰੋਲ ਕੀਤਾ ਜਾਵੇ ਤਾਂ ਕਿਉਂ? ਮੰਨਦੀ ਹਾਂ ਤੁਹਾਡੀ ਗੱਲ ਨਾਲ, ਐਗਰੀ ਹਾਂ ਕਿ ਹਾਂ ਬੇਰੁਜ਼ਗਾਰੀ ਹੈਗੀ ਆ, ਜਿਹੜਾ ਨੌਜਵਾਨ ਸਾਡਾ ਆ ਉਹ ਫਰਸਟ੍ਰੇਸ਼ਨ ਹੋ ਕੇ ਬਹੁਤ ਕੁਝ ਗਲਤ ਕੰਮ ਆਪਾਂ ਕਰਦੇ ਹਾਂ, ਪਰ ਜੇ ਚੀਜ਼ ਉਹ ਹੋਣਗੀਆਂ ਹੀ ਨਹੀਂ, ਆਪਾਂ ਉਹਨਾਂ ਕੋਲ ਇੱਕ ਚੰਗਾ ਆਪਾਂ ਉਹਨਾਂ ਨੂੰ ਰਾਏ ਪਾ ਸਕੀਏ, ਤਾਂ ਆਪਾਂ ਫਿਰ ਇਸ ਚੀਜ਼ ਤੋਂ ਵੀ ਤਾਂ ਬਚਿਆ ਜਾ ਸਕਦਾ ਨਾ। ਗਰਗ ਸਰ ਇਹਦਾ ਸਵਾਲ ਵੀ ਬੜਾ ਵੈਲਿਡ ਹੈਗਾ ਕਿ ਸਪਲਾਈ ਹੈ ਜਿਹੜੀ, ਸਪਲਾਈ ਕਿਵੇਂ ਟੁੱਟੇਗੀ? ਮੈਂ ਉਸ ਗੱਲ ਤੋਂ ਪਹਿਲਾਂ ਇੱਕ ਗੱਲ ਕਹਾਂਗਾ ਛੋਟੀ ਜੀ, ਜਿਹੜੀ ਮੈਨੂੰ ਲੱਗਦਾ ਵੀ ਨਸ਼ਾ ਬਾਰੇ ਬੇਸਿਕਲੀ ਮੈਨੂੰ ਕਿਉਂ ਇਹ ਲੱਗਦਾ ਹੈ ਕਿ ਸਿਆਸਤ ਨੂੰ ਦਾ ਇੰਟਰਸਟ, ਅੱਜ ਸਾਡੀ ਸਿਆਸਤ ਪਰਿਵਾਰਵਾਦ ਦੀ ਸਿਆਸਤ ਹੋ ਗਈ, ਵਿਅਕਤੀਵਾਦ ਦੀ ਸਿਆਸਤ ਹੋ ਗਈ, ਉਹਦੇ ਵਿੱਚ ਉਹਦਾ ਇੰਟਰਸਟ ਹੈ ਕਿ ਲੋਕ ਜਾਂ ਤਾਂ ਭੀੜ ਤੰਤਰ ਬਣਾ ਲੈਣ ਜਾਂ ਨਸ਼ਿਆਂ 'ਚ ਲੱਗੇ ਰਹਿਣ, ਲੋਕ ਰਿਐਕਟ ਨਾ ਕਰਨ, ਲੋਕ ਅਣਖ ਨਾਲ ਨਾ ਬੋਲਣ, ਕਿਉਂਕਿ ਜੇ ਉਹ ਅਣਖ ਨਾਲ ਬੋਲਣ ਲੱਗਣਗੇ ਤਾਂ ਉਹ ਸਵਾਲ ਖੜਾ ਕਰਨਗੇ ਵੀ ਪੈਸਾ ਕਿੱਥੇ ਗਿਆ, 2.5 ਸਾਲ 'ਚ ਖਜ਼ਾਨਾ ਭਰਿਆ ਕਿਉਂ ਨਹੀਂ, ਕਿੱਧਰ ਗਿਆ ਜਿਹੜਾ ਅਸੀਂ ਟੈਕਸ ਦਿੰਦੇ ਹਾਂ, 16,000 ਰੁਪਈਆ ਪਰ ਹੈੱਡ ਪੰਜਾਬ ਦੇ ਵਿੱਚ ਇਨਡਾਇਰੈਕਟ ਟੈਕਸ ਹੈ, ਲੋਕਾਂ ਨੂੰ ਟੈਕਸ ਪੇਅਰ ਮਨੀ, ਟੈਕਸ ਤਾਂ ਵਿਚਾਰਾ ਗਰੀਬ ਆਦਮੀ ਦੇ ਰਿਹਾ, ਡਾਇਰੈਕਟ ਟੈਕਸ ਤਾਂ ਸਾਰੇ 75 ਰੁਪਏ ਨੇ, ਜਿਹੜਾ ਜ਼ਮੀਨਾਂ ਦੀਆਂ ਰਜਿਸਟਰੀਆਂ ਲਾ ਲਓ, ਇਨਕਮ ਟੈਕਸ ਉਹ ਤਾਂ 75 ਰੁਪਏ ਪਰ ਹੈੱਡ ਹੈ ਪੰਜਾਬ 'ਚ, ਅਤੇ ਇਹ ਜਿਹੜਾ 16,000 ਰੁਪਈਆ ਪਰ ਹੈੱਡ ਹੈ, ਜਿਹੜਾ ਕਿ 1998 'ਚ 200 ਰੁਪਈਆ ਡਾਇਰੈਕਟ ਟੈਕਸ ਸੀ ਅਤੇ 7,000 ਸੀਗਾ ਇਨਡਾਇਰੈਕਟ ਟੈਕਸ, ਨਾ ਸੋਰੀ 2900, ਅਤੇ ਉਹ ਘੱਟ ਗਿਆ ਇਹ ਵੱਧ ਗਿਆ, ਇਹ ਜਿਹੜਾ ਸਵਾਲ ਇਹ ਲੋਕ ਖੜਾ ਕਰਨਗੇ। ਫਿਰ ਕਿਸਾਨ ਸੁਈਸਾਈਡ ਕਿਉਂ ਕਰ ਰਿਹਾ, ਉਹਦਾ ਕਰਜ਼ਾ ਕਿਉਂ ਨਹੀਂ, ਬੈਂਕਾਂ ਦੇ ਦੂਜੇ ਜਿਹੜੇ NPA ਉਹ ਕਿਉਂ ਨਹੀਂ, ਉਹ ਸਵਾਲ ਕਰਨਗੇ। ਫਿਰ ਸਿੱਖਿਆ ਦੇ 2 ਪੈਰਲਲ ਕਿਵੇਂ ਬਣ ਗਏ, ਇੱਕ ਪਾਸੇ ਗਰੀਬ ਦੀ ਸਿੱਖਿਆ ਅਤੇ ਇੱਕ ਪਾਸੇ ਅਮੀਰ ਦੀ ਸਿੱਖਿਆ, ਉਹ ਸਵਾਲ ਕਰਨਗੇ। ਟੀਚਰਾਂ ਦੀ ਗੱਲ ਕਰੀਏ, ਇਹਨਾਂ ਨੇ 2 ਸਿਆਸਤਦਾਨ ਸਾਹਿਬਾਨ ਨੇ, ਅੱਜ ਪੰਜਾਬ ਦੇ ਵਿੱਚ ਜਿੰਨੇ ਟੀਚਰ ਚਾਹੀਦੇ ਨੇ ਉਦੋਂ 30,000 ਵਾਧੂ ਹੈ, ਔਰ ਉਹ ਪਿਛਲੀ ਸਰਕਾਰ ਲਈ ਭਰਤੀ ਕਰਿਆ ਹੋਇਆ, ਕੋਈ ਨਵੀਂ ਇਸ ਸਰਕਾਰ ਨੇ ਤਾਂ ਭਰਤੀ ਕਰਿਆ ਹੀ ਨਹੀਂ ਨਾ। ਟੀਚਰਾਂ ਦੀ ਗਿਣਤੀ ਨਹੀਂ ਘੱਟ, ਡਿਸਟ੍ਰੀਬਿਊਸ਼ਨ ਉੱਥੇ ਵੀ ਸਿਆਸਤ ਦਾਖਲਾ, ਡਿਸਟ੍ਰੀਬਿਊਸ਼ਨ ਗਲਤ ਹੈ, ਉਹ ਡਿਸਟ੍ਰੀਬਿਊਸ਼ਨ ਚੇਂਜ ਨਹੀਂ ਹੋ ਰਹੀ, ਕਿਤੇ 2 ਬੱਚੇ ਨੇ ਟੀਚਰ 3 ਨੇ ਤੇ ਕਿਤੇ ਬੱਚੇ 200 ਨੇ ਟੀਚਰ 1 ਹੈ। ਗਰਗ ਸਾਹਿਬ ਕੋਈ ਹੱਲ ਨਜ਼ਰ ਆਉਂਦਾ ਤੁਹਾਨੂੰ? ਮੈਂ ਆ ਰਿਹਾ, ਮੈਂ ਇਸ ਗੱਲ ਦੇ ਉੱਤੇ ਕਿ ਅੱਜ ਸਾਡੀ ਸਿਆਸਤ, ਮੈਨੂੰ ਐਂ ਲੱਗਦਾ ਕਿਤੇ ਨਾ ਕਿਤੇ ਸਿਆਸਤ ਬੜੇ ਲੰਬੇ ਦੌਰ ਤੋਂ, 70 ਸਾਲ ਤੋਂ ਮੈਨੂੰ ਦੇਖਦਾ ਆਇਆ, 65 ਸਾਲ ਤੋਂ ਜਦੋਂ ਮੈਂ ਸੁਰਤ ਸੰਭਾਲੀ ਹੈ, ਕਿ ਸਿਆਸਤ ਦੇ ਵਿੱਚ ਇੱਕ ਲੈਵਲ ਸੀਗਾ ਆਪਣਾ ਹਿੱਤ ਪਾਲਦੇ ਹੋਏ ਵੀ ਦੇਸ਼ ਦੇ ਹਿੱਤ ਨੂੰ ਸਾਹਮਣੇ ਰੱਖਦੇ ਸੀ, ਲੋਕਾਂ ਦੇ ਹਿੱਤ ਨੂੰ ਸਾਹਮਣੇ ਰੱਖਦੇ ਸੀ। ਅੱਜ ਕਿਤੇ ਨਾ ਕਿਤੇ ਸਿਆਸਤ 'ਚ ਵੀ, ਅਫਸਰਾਂ 'ਚ ਵੀ, ਈਵਨ ਸਾਡੇ ਡਾਕਟਰਾਂ 'ਚ ਵੀ, ਜਿਹੜੇ ਆਪਦੇ ਆਪ ਨੂੰ ਕਹਿੰਦੇ ਵੀ ਅਸੀਂ ਤਾਂ ਬੜੇ ਹਿਊਮਨ ਆ, ਉਹਨਾਂ 'ਚ ਵੀ ਜਿਹੜਾ ਨਿੱਜੀ ਹਿੱਤ ਹੈ ਉਹ ਜ਼ਿਆਦਾ ਉੱਪਰ ਹੋ ਗਿਆ, ਅਤੇ ਜਿਹੜਾ ਜਨਤਕ ਹਿੱਤ ਹੈ, ਲੋਕਾਂ ਦਾ ਹਿੱਤ ਹੈ, ਉਹ ਪਿੱਛੇ ਚਲਾ ਗਿਆ। ਸਾਨੂੰ ਕਿਤੇ ਨਾ ਕਿਤੇ ਸਮਾਜ ਦਾ ਇਹ ਪਾਸਾ ਬਦਲਣਾ ਪਏਗਾ, ਜਿਹਦੇ ਵਿੱਚ ਨੌਜਵਾਨ ਜਿਹੜਾ ਉਹ ਰਿਐਕਟ ਕਰੇ, ਉਹ ਬੇਇਨਸਾਫੀ ਦੇ ਖਿਲਾਫ਼ ਬੋਲਦੇ ਅਤੇ ਉਹਨੂੰ ਮੌਕੇ 'ਤੇ ਇਨਸਾਫ ਮਿਲੇ। ਔਰ ਕੈਪਟਨ ਸਾਹਿਬ ਦਾ ਇਹ ਕਹਿਣਾ ਬਿਲਕੁਲ ਜਾਇਜ਼ ਹੈ, ਮੈਂ ਕਹਾਂਗਾ ਵੀ ਚੀਫ ਜਸਟਿਸ ਨੂੰ ਮਿਲ ਕੇ ਕਹਿਣਾ, ਕਿਉਂਕਿ ਮਿੱਤਲ ਸਾਹਿਬ ਤਾਂ ਲਾਅ ਦੇ ਐਕਸਪਰਟ ਨੇ, ਮੈਂ ਤਾਂ ਹੈ ਨਹੀਂ ਇਸ ਗੱਲ ਦਾ,
ਹਰ ਰੋਜ਼ ਤਿੰਨ ਬੰਦਿਆਂ ਨੂੰ ਇਹਨਾਂ ਨੇ 29,000 29,500 ਬੰਦਾ ਫੜਿਆ, ਪਿਛਲੀ ਸਰਕਾਰ ਨੇ 17,500 ਫੜਿਆ ਸੀ ਦੋ ਸਾਲ 'ਚ 15 ਤੋਂ, ਅਤੇ ਉਹ ਤੋਂ 17,500 ਫੜਿਆ ਕਿ 29,500 ਫੜਿਆ ਕੋਈ ਗੱਲ ਨਹੀਂ, ਤਿੰਨ ਬੰਦਿਆਂ ਨੂੰ ਰੋਜ਼ ਜਮਾਨਤ ਮਿਲੀ ਹੈ। ਹਾਲਾਂਕਿ ਉਹਨਾਂ ਦਾ ਰਾਈਟ ਹੈ ਜਮਾਨਤ ਲੈਣਾ, ਇਹੋ ਜਿਹੀ ਕੋਈ ਗੱਲ ਨਹੀਂ, ਕਾਨੂੰਨ ਹੈ ਕਿਉਂਕਿ, ਪਰ ਜਦ ਰੋਜ਼ ਹੀ ਜਮਾਨਤ ਮਿਲੀ ਜਾਣੀ ਆ, 4-4 ਕੇਸ ਸਾਲ ਕੇਸ ਚੱਲੀ ਜਾਂਦੇ, ਇਹਨੂੰ ਕਿਸੇ ਨਾ ਕਿਸੇ ਤਰ੍ਹਾਂ ਫਾਸਟ ਟਰੈਕ ਤਾਂ ਹੋਣਾ ਜ਼ਰੂਰੀ ਹੈ। ਡਾਕਟਰ ਸਾਹਿਬ ਇਹ ਕਿਉਂ ਨਹੀਂ ਕਹਿੰਦੇ ਵੱਡੀ ਮੱਛੀ ਫੜਨੀ ਆ? ਨਹੀਂ ਮੈਂ ਆ ਰਿਹਾ। ਦੂਜਾ ਜਿਹੜਾ 29,000 ਬੰਦਾ ਇਹਨਾਂ ਨੇ ਫੜਿਆ, ਜਿਹੜਾ ਉਹਨਾਂ ਨੇ 17,500 ਫੜਿਆ, ਉਹਦੇ ਵਿੱਚ ਪੂਰੀਆਂ ਰਿਪੋਰਟਾਂ ਨੇ ਸਭ ਦੇ ਸਾਹਮਣੇ। ਉਹ ਨੇ ਜਿਹੜੇ ਜਾਂ ਤਾਂ ਮਾੜੇ ਮੋਟੇ ਨਿੱਕਾ ਮੋਟਾ ਵੀ 2 ਗ੍ਰਾਮ ਹੈਰੋਇਨ ਨਾਲ ਵੇਚ ਕੇ, ਨਹੀਂ ਉਹ ਆਪ ਵੀ ਖਾਂਦਾ, ਉਹਨੇ ਆਪਦੇ ਖਾਣ ਵਾਸਤੇ 2-4 ਨੂੰ ਹੋਰ ਨੂੰ ਨਾਲ ਵੇਚਣਾ ਵੀ ਸ਼ੁਰੂ ਕਰਿਆ ਹੋਇਆ। ਉਹ ਬੰਦੇ ਨੇ ਵੱਡੀਆਂ ਮੱਛੀਆਂ ਕਿਉਂਕਿ ਉਹਨਾਂ ਕੋਲ ਤਾਕਤ ਹੈ। ਤੁਹਾਨੂੰ ਮੈਂ ਇਹੋ ਜਿਹੀਆਂ ਉਦਾਹਰਨਾਂ ਦੇ ਸਕਦਾ ਦੋਨਾਂ ਸਰਕਾਰਾਂ ਦੀਆਂ, ਜਿੱਥੇ ਝੂਠੀਆਂ ਡਿਗਰੀਆਂ ਦਾ ਸ਼ਰਿਆਮ ਉਹ ਚੱਲਦੇ ਨੇ ਅਤੇ ਉਹ ਕੋਈ ਐਕਸ਼ਨ ਨਹੀਂ ਹੁੰਦਾ ਉਹਦੇ 'ਤੇ। ਮੋਹਾਲੀ 'ਚ ਬੜਾ ਵੱਡਾ ਰੈਕਟ ਚੱਲ ਰਿਹਾ, ਹਰ ਕਿਸਮ ਦੀ ਡਿਗਰੀ ਝੂਠੀ ਜਾ ਰਹੀ ਹੈ। ਮਸਲਾ ਤਾਕਤ ਦਾ ਸਰ, ਇਹ ਮਸਲਾ ਜਿਹੜਾ ਹੈਗਾ ਪੋਲੀਟੀਕਲ ਵਿਲ ਦਾ ਹੈ ਕਿ ਫੈਸਲਾ ਕਰਨਾ ਪਊ, ਇਹ ਗੱਲ ਨਹੀਂ ਹੋਏਗੀ, ਇਹ ਮੁੜ ਕੇ ਨਹੀਂ ਚੱਲੇਗਾ, ਪੰਜਾਬ ਐਂ ਡੁੱਬੇਗਾ ਨਹੀਂ, ਅਤੇ ਪੰਜਾਬ ਨੂੰ ਬਚਾਉਣ ਵਾਸਤੇ ਚਾਹੇ ਕੁਛ ਵੀ ਕਰਨਾ ਪਵੇ ਅਸੀਂ ਪੰਜਾਬ ਨੂੰ ਬਚਾਉਣ ਵਾਸਤੇ ਕਰਾਂਗੇ, ਉਹ ਅੱਜ ਸਾਡੀ ਸਿਆਸਤ ਨਹੀਂ ਕਰ ਰਹੇ। ਨਮਸ, ਬਹੁਤ ਧੰਨਵਾਦ ਡਾਕਟਰ ਗਰਗ ਤੁਹਾਡਾ, ਬਾਲੀ ਸਾਹਿਬ ਤੁਹਾਡਾ ਬਹੁਤ ਧੰਨਵਾਦ, ਮਿੱਤਲ ਸਾਹਿਬ ਤੁਹਾਡਾ ਬਹੁਤ ਧੰਨਵਾਦ, ਸਿਮਰਨ ਸਾਹਿਬ ਤੁਹਾਡਾ ਬਹੁਤ ਧੰਨਵਾਦ। ਅਸੀਂ ਕੋਸ਼ਿਸ਼ ਕੀਤੀ ਹੈ ਕਿ ਸੰਜੀਦਾ ਚਰਚਾ ਹੋਵੇ, ਕੋਈ ਹੱਲ ਹੈ ਜਿਹੜਾ ਨਿਕਲਦਾ ਦਿਖਾਈ ਦੇਵੇ। ਹੱਲ ਤਾਂ ਹੀ ਨਿਕਲੇਗਾ ਜੇ ਵੱਡੀਆਂ ਮੱਛੀਆਂ ਨੂੰ ਹੱਥ ਪਾਇਆ ਜਾਵੇਗਾ, ਹੱਲ ਤਾਂ ਹੀ ਨਿਕਲੇਗਾ ਜੇ ਕੇਂਦਰ ਅਤੇ ਸੂਬਾ ਸਰਕਾਰਾਂ ਵਿੱਚ ਤਾਲਮੇਲ ਹੋਵੇਗਾ, ਹੱਲ ਤਾਂ ਹੀ ਨਿਕਲੇਗਾ ਜੇ ਸਿਆਸਤ ਅਤੇ ਸਮਾਜ ਵਿਚਾਲੇ ਤਾਲਮੇਲ ਹੋਵੇਗਾ, ਹੱਲ ਤਾਂ ਹੀ ਨਿਕਲੇਗਾ ਜੇ ਨੌਜਵਾਨਾਂ ਦੀ ਅਣਖ 'ਤੇ ਸੱਟ ਨਾ ਮਾਰੀ ਜਾਊਗੀ, ਨੌਜਵਾਨਾਂ ਦੀ ਅਣਖ ਨੂੰ ਜਗਾਇਆ ਜਾਊਗਾ, ਨੌਜਵਾਨਾਂ ਦੀ ਅਣਖ ਦਾ ਪੱਧਰ ਵਧਾਇਆ ਜਾਊਗਾ, ਹੱਲ ਤਾਂ ਨਿਕਲੇਗਾ ਜੇ ਤੁਹਾਡੀ ਜਵਾਨੀ ਕਾਇਮ ਹੈਗੀ ਹੈ ਤਾਂ ਰਵਾਨੀ ਕਾਇਮ ਹੈਗੀ ਹੈ, ਜੇ ਜਵਾਨੀ ਕਾਇਮ ਨਹੀਂ ਹੈਗੀ ਬੈਠਕਾਂ ਜਿੰਨੀਆਂ ਮਰਜ਼ੀ ਕਰ ਲਓ ਕੈਪਟਨ ਸਾਹਿਬ, ਹੱਲ ਨਿਕਲੇਗਾ ਨਹੀਂ। ਬਹੁਤ ਧੰਨਵਾਦ।